देख रहे हो जस टीवी, मैं हाँ केपी सिंह, तुहाडा स्वागत करदा टू द पॉइंट। अज्ज गल करांगे कांग्रेसी जफ्फियां दी। कांग्रेस दा कोई भी जिहड़ा शख्स हैगा जो जफ्फी पाउंदा तां फिर बवाल मचदा हैगा। राहुल गांधी ने जफ्फी पाई, उदों सियासत हुई, हुण नवजोत सिंह सिद्धू जफ्फी पाया है, पर उह सरहद पार पा के आए, इस लई सियासत ज़्यादा हुई है। सियासत बहुत दिनां तों हुंदी आई है, पर इह सियासत दे विचाले मोड उदों आ गया जदों पाकिस्तान ते फौज मुखी ने जफ्फी पाई नवजोत सिंह सिद्धू ने, तो उस ते सवाल पूछे जाण लग पे, तो खुद कांग्रेस के अपने ही नुमाइंदे नवजोत सिंह सिद्धू तो थोड़े बहुत नाराज नज़र आया। सवाल असं ये पूछांगे कि इस जफ्फी ते असल सवाल की हैगा। सवाल सिर्फ उत्थे तक तो नहीं रुकिया होया कि नवजोत सिंह सिद्धू ने जफ्फी पाई है, पर जफ्फी के पिछे कड़े सवाल है कि उन्होंने सवालों चर्चा करांगे। इस जफ्फी ते असल सवाल की है? इस जफ्फी नूं जुर्म किया जा रहा है, तो अज बहस इस करके करनी पै रही है। बहस इस करके कर रहे हैं कि कैबिनेट मंत्री नवजोत सिंह सिद्धू की पाकिस्तान फेरी से सियासत बेलकाम है। पाकिस्तान के फौज मुखी ने सिद्धू की पाई गलवकड़ी ने मामला होर भखाया। मुख्यमंत्री कैप्टन अमरिंदर भी रड़की है सिद्धू से बाजवा की गलवकड़ी। चौतरफा इतराज से सिद्धू ने कहा कि वक्त आने टका के जवाब देवगा। विरोधियों ने मंगया नवजोत सिंह सिद्धू का अस्तीफा, कैप्टन ने इस मंग खारिज किया, गैर वाजब मंग दसी है। इधर बिहार के मुजफ्फरपुर में सिद्धू विरुद्ध देश द्रोह का मामला दर्ज करा दिया गया। आम आदमी पार्टी के लोक इंसाफ पार्टी ने सिद्धू ते होरी सियासत नूं बेवजह दस्या। तो इस पूरे मामले दे विच कांग्रेस जिहड़ी अपनी पार्टी हैगी नवजोत सिंह सिद्धू की, वह की कहती, पहले सुन लीए। उनके एक स्पोर्ट्समैन ने दूसरे एक खिलाड़ी ने दूसरे खिलाड़ी को न्योता दिया और उस खिलाड़ी न्योते के ऊपर नवजोत सिंह सिद्धू इमरान खान जी के उस स्वेरिंग इन सेरेमनी पे चले गए, परंतु प्रधानमंत्री श्री नरेंद्र मोदी बिन बुलाए मेहमान नवाज शरीफ के यहाँ चले गए। आप बात कर रहे हैं पीओकी की, मैं कहता हूँ जिन लोगों ने कारगिल के ऊपर हमला किया था उनके यहाँ बिना बुलाए प्रधानमंत्री चले जाते हैं और कोई बात जवाब ही उनसे कोई नहीं मांगता। मोदी साहब भी इस्तीफा, जन्मदिन पर बिना बुलाए जो थे नवाज शरीफ साहब के होकर आए, घर उनके दावत खाकर आए, उस टाइम भी आपको ये सवाल उठाना चाहिए था। ये तो कम से कम वीज़ा लेकर गए थे, वो तो बिना वीज़े के चले गए थे और बिना दावत के चले गए थे। वाजपेयी साहब ने कारगिल अटैक के बावजूद 8 साल बाद 3-4 साल के बाद जनरल मुशर्रफ को फिर आगरा में, आगरा समिट में बुलाया। तब वो जनरल थे जब हिंदुस्तान के खिलाफ कारगिल की लड़ाई शुरू, नवाज शरीफ साहब तब प्रधानमंत्री थे और ये पाकिस्तान की आर्मी के चीफ थे मुशर्रफ, और जब वो राष्ट्रपति बने फिर आपने बुलाया क्योंकि आपने ज़रूरत समझी कि दोनों देशों में बातचीत होनी चाहिए। नो दैट दे कैन डिमांड, दैट्स नॉट अ इशू, बट द फैक्ट इज दैट अ मैन शुड अंडरस्टैंड देयर आर सोल्जर्स आर बीइंग किल्ड एवरी डे। माय ओन रेजिमेंट लॉस्ट 1 major and 2 jawans अ फ्यू मंथ्स अगो, एंड हाउ कैन इट बी दैट एवरी डे somebody इज बीइंग शॉट, एंड whether the man who pulled the triggers to blame or the man who gives the order, which is the chief, and the chief is Mr. General Bajwa, and to say that I don't know General Bajwa because yahan likha hota hai unke tunic ke upar, that's wrong, and I think that was wrong for him to have shown the affection he did for the Pakistani army chief. ek gal nu sun lo, jadon main jawab dena hoga main dunga, saryan nu dunga aur taka ke dunga, tumhare kehne pe main jawab nahi dunga, jab jawab dena hoga main khud। तो विरोधी की कहें भी सुन लगे, पंजाबी मुहावरा है भैड़े भैड़े यार मेरी फत्तो दे। पाकिस्तानी आतंकवादियों के सरदार सिद्धू दे यार, मैं समझना दे सब कुछ आ गया। ये पहली बात तो ये सिद्धू साहब का पर्सनल टूर था, पर्सनल दौरा था, वो अपने दोस्त की जो शपथ ग्रहण सेरेमनी थी उसको अटेंड करने गए थे, वो ऑफिशियल इंडिया को रिप्रेजेंट नहीं कर रहे। नंबर दो, नवाज शरीफ के जन्मदिन पर केक काटे जाते हैं जब प्रधानमंत्री द्वारा बिना बताए वो जहाज़ उनका लैंड करता है, वहाँ वो उनको गले मिल रहे हैं, और नरेंद्र मोदी जी ने जब ओथ ली थी, जब उनका शपथ ग्रहण था, तो वहाँ नवाज शरीफ बुलाए जाते हैं, वहाँ गले मिल रहे हैं। तो ये शहीदों की कुर्बानियाँ जो हैं वो बहुत बेमिसाल हैं, लेकिन उन पर राजनीति नहीं करनी चाहिए। हिंदुस्तान का वो प्रधानमंत्री जो 56 इंच चौड़ा सीना करके कहता सी मैं कर दूँ, तो अज होया कुछ नहीं गा। सो ये जफ्फिया पप्पिया किहड़े देश के लोग कित्थे आ के जफ्फिया पा रहे, किहड़ा देश का लोग कित्थे जा के किसी नूं मिल रहा, ये कोई विशा नहीं। सो मैं तो कह के हटिया जी, विरोधी धिर नूं उदों नहीं क्यों नहीं देखा जदों कैप्टन अमरिंदर सिंह जिहड़ी एक औरत पाकिस्तान की हैगी है, जिहड़ी जर्नलिस्ट हैगी है सुरक्षा के उत्ते, उन्हों सीएम हाउस के लिया के ठहरा, उदों लोग कितने से उदों क्यों नहीं बोलते?
तो मैं तो यह कहूँगा कि को कौन किनू जफ्फी पा रहा कौन की कर रहा ये सारिया जिहड़ियां है वेस्ट ऑफ टाइम है। देखिए इससे पहले हमारे प्रधानमंत्री नरेंद्र मोदी भी वहाँ गए थे, वो भी चोरी चोरी मिलके आए हैं, ठीक है ना। सबसे पहले उनसे पूछिए वो क्यों गए थे चोरी चोरी, उनको ये तो सिद्धू साहब तो बता के गए हैं, सिद्धू साहब तो अपना वीजा लेके गए हैं ना। वो शिष्टाचार का मामला, कोई भी बंदा मिले तो अपन मिलना चाहिए गा, कोई भी व्यक्ति मिले तो गए ने गए वो, तो उन्होंने एक फ्रेंडशिप सी इमरान खान जी ने तो फ्रेंडशिप के मामले गए ने वो, ये उन्होंने जी दौरा गा। अमरिंदर सिंह ने भी यही गल कही है, मैं भी कहना चाहना है कि जनरल बाजवा जड़ है वो अपने देश का दुश्मन है, क्योंकि जिनी पंजाब अतवाद है, जिन्ना जम्मू कश्मीर अतवाद है, जिमें अपने बंदे फौजी शहीद हो रहे हैं, सारा जनरल बाजवा के कहनते हो रहे हैं। उत्थे ISI ज़्यादा भारू है, तो सिद्धू साहब उन्होंने जफ्फी पानी, मैं कहना उन्होंने शर्म होनी चाहिए। सवाल एक ही पूछा इस पैसे में, सवाल यह पूछा जाएगा नवजोत सिंह सिद्धू दी पाकिस्तान दे फौज मुखी नूं पाई जफ्फी ते सियासी धिरां ने हथियार क्यों चुके, इस सवाल ते चर्चा करांगे। खास पैनल साडे नाल इत्थे स्टूडियो च मौजूद हैगा, उन्हां दा तारफ करा रहे हैं विक्रमजीत सिंह सीनियर पत्रकार ने। विक्रमजीत सिंह तुहाडा बहुत स्वागत है। हरजीत सिंह अरेवाल भारतीय जनता पार्टी तों ने, हरदीप सिंह किंगरा कांग्रेस तों ने, चरण सिंह ब्राह श्रोमणी अकाली दल तों, नील गर्ग आम आदमी पार्टी तों, सारे मानां दा बहुत स्वागत करदे हां। हरदीप सिंह किंगरा पहला सवाल तुहानूं बंद है, हरदीप सिंह किंगरा तुसीं जफ्फियां पाउणियां बंद कर दो ना, कांग्रेस जफ्फी रास नहीं आ रही, ना पाया करो जफ्फियां तुसीं। देखो इस तरह हुंदा है कि सिद्धू साहब का तो पाकिस्तान के नवें बने प्रधानमंत्री का जिहड़ा एसोसीएशन है वो कले क्रिकेट खेडण तक सीमित नहीं सी, ये दोने जने कमेंटेटर भी सीगे। सिद्धू साहब जदों पाकिस्तान कमेंटरी करन जांदे सी तां इमरान खान उधरले पासों कमेंटरी करते हुंदे सी, कमेंटेटर बॉक्स ते भी तुसीं किते गए हो तां देखणा तुहानूं पैंदा कि नाल नाल बैठ के जिहड़ी है वह कमेंटरी करदे आ। दूजियां गल्लां जदों तुसीं आपां करदे आ कि पाकिस्तान नाल साडा रिलेशन, देखो इहदे च कोई माड़ी गल नहीं है, सारी दुनिया जानदी है। हरदीप सिंह किंगरा सर आ जाके सीधा मुद्दे ते आओ तुसीं, नवजोत सिंह सिद्धू ने जनरल बाजवा नूं जफ्फी क्यों पाई ते कैप्टन अमरिंदर सिंह नूं उतराज की है। देखो फौज दे विच इह प्रोटोकॉल है कि जिहदे वर्दी पाई होवे, तुसीं वेख्या होना है कि जदों झंडा भी किसी मुल्क का चढ़दा है जिहड़े बंदिया ने वर्दी नहीं पाई हुंदी वह अटेंशन हुंदे है, जिहड़े बंदिया ने वर्दी पाई हुंदी है वह सल्यूट मारदे आ उस झंडे नूं। इस तरह एक वर्दी का प्रोटोकॉल हुंदा है कि वर्दी वाले बंदे नूं ना जफ्फी पाई जाती है ना वर्दी वाला बंदा जफ्फी पाउंदा है, इहदे च कोई दो राय नहीं। पर सिद्धू साहब की इत्थे इहदे अणगहली भी हो सकती है कि उन्होंने इस प्रोटोकॉल का पता नहीं, मसला इह तां नहीं हैगा कांग्रेस वाली चाहुंदी सिद्धू साहब जिहड़ी वर्दी पाई उह ला दईए, नहीं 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 सिद्धू साहब दे वर्दी पाई नहीं, सिद्धू साहब कहड़ा जरनैल है, सिद्धू साहब ने सियासी वर्दी तां पाई है ना, सिबल ओहो दैट्स व्हाट आई एम सेइंग, खिलाड़ी दे तौर ते उत्थे गए सीगे, सिद्धू साहब ने जिहड़ी सियासी वर्दी पाई है कांग्रेस की तां नहीं चाह रही कि सिद्धू साहब दी सियासी वर्दी इसे बहाने किते ला दईए। ही इज ए सिविलियन एग्जीक्यूटिव, ही इज नॉट ए मिलिट्री एग्जीक्यूटिव, और मिलिट्री एग्जीक्यूटिवस दा अपना प्रोटोकॉल हुंदा है, सिविलियन एग्जीक्यूटिव दा अपना प्रोटोकॉल हुंदा हैगा। इस करके ओ जिहड़ी जफ्फी है ओ भावक हो गए, भावक किस गल ते हो गए कि देखो पिछले मैनू याद है पंजाब दे रहण वाले जिहड़े केंद्र दे विच कई मंत्रियां ने केंद्र सरकार नूं लिखिया सीगा कि करतारपुर साहब वास्ते सानू कोरीडोर दिता जावे, असी बंगलादेश दे नाल 1500 पिंडां दा एक्सचेंज कीता, तुहानूं पता इस गल दा, असी बंगलादेश नूं पिंड दित्ते आ, बंगलादेश ने सानू दित्ते आ, जे असी उत्थे 1500 पिंडां दा एक्सचेंज कर सकदे आ 1370 पिंडां दा, ते असी इत्थे क्यों नहीं कोरीडोर दा एक्सचेंज कर सकदे, किड्डी गल्ल आ, सिखां दे पहले गुरु दा करतारपुर लांघे की गल जी 550 साल जो आ रहा है गुरु गुरु नानक देव जी का गुरपुरब है, भारत सरकार ने भी 300-400 करोड़ रुपया दिता है, ਹੁਣ ਉੱਥੇ ਜਾਂਦੇ ਨੇ ਸਾਹਿਬ ਦਾ ਸਿਆਸੀ ਦੌਰਾ ਸੀ, ਨਿੱਜੀ ਦੌਰਾ ਸੀ, ਸਿੱਧੂ ਸਾਹਿਬ ਦਾ ਸਿਆਸੀ ਦੌਰਾ ਸੀ, ਨਿੱਜੀ ਦੌਰਾ ਸੀ, ਇਹ ਨਿੱਜੀ ਦੌਰਾ ਸੀ, ਨਿੱਜੀ ਉਹਨਾਂ ਨੂੰ ਬੁਲਾਇਆ ਗਿਆ ਸੀ, ਜੇ ਫਰਜ਼ ਕਰ ਲਓ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਬੁਲਾਉਂਦੇ ਉਹ, ਫਿਰ ਭਾਰਤ ਦੇ ਪ੍ਰਧਾਨ ਮੰਤਰੀ ਨਾ ਜਾਂਦੇ, ਅਸੀਂ ਨਵਾਜ਼ ਸ਼ਰੀਫ ਨੂੰ ਨਹੀਂ ਬੁਲਾਇਆ ਸੀ ਇੱਥੇ, ਨਵਾਜ਼ ਸ਼ਰੀਫ ਇੱਥੇ ਸਾਡੇ ਨਹੀਂ ਸੀ ਆਇਆ, ਛੱਡ ਦੋ ਤੁਸੀਂ ਨਵਾਜ਼ ਸ਼ਰੀਫ ਨੂੰ, ਕਰਤਾਰਪੁਰ ਲਾਂਘਾ ਕਨਫਰਮ ਹੋ ਗਿਆ ਹੁਣ, ਕਰਤਾਰਪੁਰ ਲਾਂਘਾ ਖੁੱਲ੍ਹ ਗਿਆ, ਕਨਫਰਮ ਹੋ ਗਿਆ ਬਾਜਪਾਈ ਸਾਹਿਬ ਦੇ ਸਾਹਿਬ, ਕਰਤਾਰਪੁਰ ਲਾਂਘਾ ਕਨਫਰਮ ਹੋ ਗਿਆ ਹੁਣ, ਅਸੀਂ ਮੰਨ ਕੇ ਚੱਲੀਏ ਇਹ ਬਾਜਪਾਈ ਅਜੀਤ ਸਿੰਘ ਗਿੰਗਰਾ, ਕਰਤਾਰਪੁਰ ਲਾਂਘਾ ਹੁਣ ਕਨਫਰਮ ਹੋ ਗਿਆ, ਨਹੀਂ ਉਹ ਹੋ ਜਾਏਗਾ, ਹੋ ਜਾਏਗਾ, ਦੇਖੋ ਕੀ ਬਣਦਾ ਹੈਗਾ, ਸੁਣੋ ਮੇਰੀ ਗੱਲ, ਮੇਰੀ ਗੱਲ ਕਰ ਲੈਣ ਦਿਓ, ਬਾਜਪਾਈ ਸਾਹਿਬ ਦੀ ਫਿਨਰਲ ਦੇ ਉੱਤੇ ਜਿਹੜਾ 26/11 ਤੇ ਅਟੈਕ ਕਰਨ ਵਾਲਾ ਹੈਡਲੀ ਸੀ ਉਹਦਾ ਬ੍ਰਦਰ ਆਇਆ ਸੀ ਪਾਕਿਸਤਾਨ ਦੇ ਡੈਲੀਗੇਸ਼ਨ 'ਚ, ਅਸੀਂ ਉਹਨੂੰ ਵੀਜ਼ਾ ਦਿੱਤਾ ਹੈ, ਉੱਥੇ ਕਿਸੇ ਨੇ ਕਿਹਾ ਨਹੀਂ ਸਵਾਲ ਉਠਾਇਆ, ਥੋੜ੍ਹਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਹੈਗੇ ਆ, ਇਹ ਸਵਾਲ ਜਿਹੜੀ ਸਿਆਸਤ ਪੁੱਛਦੀ ਹੈਗੀ ਆ, ਇਹ ਸਿਆਸਤ 'ਤੇ ਵੀ ਸਵਾਲ ਹੈ ਕਿ ਕਿਉਂਕਿ ਸਿਆਸਤ ਹੈ ਆਪਣੇ ਜਦੋਂ ਸੂਟ ਕਰਦਾ ਉਦੋਂ ਜੱਫੀ ਨੂੰ ਅਹਿਮੀਅਤ ਦੇ ਦਿੰਦੀ ਹੈ, ਜਦੋਂ ਸੂਟ ਨਹੀਂ ਕਰਦਾ ਉਹ ਜੱਫੀ 'ਤੇ ਸਵਾਲ ਚੁੱਕ ਦਿੰਦੀ ਹੈ। ਇਹ ਨਵਜੋਤ ਸਿੰਘ ਸਿੱਧੂ ਭਾਵਕ ਹੋ ਗਏ ਸੀਗੇ, ਹਰਦੀਪ ਸਿੰਘ ਕਿੰਗਰਾ ਗੱਲ ਕਰ ਰਿਹਾ, ਬ੍ਰੇਕ ਤੋਂ ਵਾਪਸ ਆਵਾਂਗੇ। ਇਹ ਸਿਆਸਤ ਕਦੋਂ ਭਾਵਕ ਹੁੰਦੀ ਹੈ, ਕਦੋਂ ਜੱਫੀ ਪਾ ਲੈਂਦੀ ਹੈ, ਕਦੋਂ ਇਸ ਜੱਫੀ 'ਤੇ ਸਵਾਲ ਚੁੱਕ ਦਿੰਦੀ ਹੈ, ਸਾਨੂੰ ਵੀ ਨਹੀਂ ਸਮਝ ਆ ਰਹੀ, ਕਿਉਂ ਅਸੀਂ ਤਾਂ ਭਾਵਕ ਹੋਣੇ ਨਹੀਂ, ਕਿਉਂਕਿ ਅਸੀਂ ਤਾਂ ਸਵਾਲ ਪੁੱਛਾਂਗੇ, ਬ੍ਰੇਕ ਤੋਂ ਵਾਪਸ ਆ ਕੇ ਜ਼ਰੂਰ ਪੁੱਛਾਂਗੇ।
कि नवजोत सिंह सिद्धू की पाकिस्तान फौज मुखी नुपाई जफ्फी ते सियासी धिरां ने हथियार क्यों चुके। हरजीत सिंह गरेवाल, हाँ जी, सवाल सारे तुहाडे ते आके घूमते पे है कि जे मोदी साहब जफ्फी पाए है नवाज शरीफ जी नूं ते फिर तुहानूं क्यों इतराज है? पहली गल तां कुछ लोग वर्षन दे रहे सी, बदकिस्मती नाल ओह पंजाब दे पॉलिटिशन ने, उस तों उहनां दी बुद्धिमानी समझ आ रही सी, जिहड़े सीधा ही प्रधानमंत्री ते नवजोत सिंह सिद्धू दा मुकाबला करन लगे होए सी। और दूसरे पासे मैं फिर इह वी कहणा नहीं बनदा भैड़े भैड़े यार मेरी फतो दे, इह कहणा बनदा गरेवाल साहब जे तुसीं उहनां ते टिप्पणी कर रहे हो फिर सवाल इह पुछणा ही बनदा भैड़े भैड़े यार मेरी फतो दे, इह किहड़ी किताब च लिखिआ सियासत दी? अच्छा, एक मिनट, मेरी गल कह लैंदे, मैं सारे जवाब दे दूंगा। दूजी गल की है कि यही सद्दा जिहड़ा सी कपिल देव और श्रीमान सुनील गवास्कर नूं भी आया सी, वह भी उन्होंने मित्र ने, उन्होंने क्रिकेट खेडते रहे, पर उन्होंने देश की खातर जाण तो मना कर दिता। और सिद्धू साहब गए राहुल गांधी को, राहुल गांधी के प्रतिनिधि से ना, भारत सरकार के ना पंजाब सरकार के, उन्होंने इन्हों परमिशन भी दी, तो इन्होंने आपस गलबात भी हुई, उस दिन बड़ा टीवी ने भी दिता सी, तो ये राहुल गांधी के ही प्रतिनिधि के रूप से जो जो उत्थे इन्होंने किया, वो कांग्रेस राष्ट्रीय अध्यक्ष जिहड़ा हैगा श्रीमान राहुल गांधी, उन्हां दीआं ही गल्लां ने सारियां, उन्हां दे मन दी मनशा पूरी करके आए आ। राहुल गांधी साहब ने कहा सीगा वी जाके जफ्फी पाओ, जरूर क्या होना, उस तो बिना किदां पै जांदी है। और दूसरी गल जिहड़ी है, इह मणि शंकर अय्यर नूं उसे समय वापस लै लेना, और उत्थे जाके इन्हां ने बाजवा नूं जफ्फी पा लेना, इह भी आपस च काफी ज्यादा कांग्रेस दी सोच समझ आ रही है, कांग्रेस की करना चाहुंदी है और कांग्रेस दी की सोच है, कांग्रेस नूं किन्ना दर्द आ, वह मावां भैणां जिन्हां दे पुत शहीद हो गए, जिन्हां दे सुहाग चले गए बॉर्डर दे उपर, वह उस दिन सवाल पुछदियां होणियां सिद्धू साहब नूं कि सिद्धू साहब तुसीं आ की कीता, ये सिद्धू साहब बड़े देशभगत बनते हैं, इस करके उन्होंने इस पर सोचना चाहिए, दोबारा चिंतन करना चाहिए, जिहड़ा कहिंदे मैं मौका आने पर जवाब दूंगा, जवाब यदा की है, जवाब कुछ भी नहीं है, तो इस करके सिद्धू साहब की बहुत बड़ी गुस्ताखी है, और लांघा जिहड़ा लेना भारत सरकार लै लूगी, बाकी भी मुदई बैठे श्रोमणी गुरुद्वारा प्रबंधक कमेटी बैठी है। सवाल चुके सीगे भड़े भड़े यार मेरी फतो ते, हाँ जी, ये कहना बनता सी? देखो, मैं किसी लई भी अनपार्लीमेंटरी लैंग्वेज कोई बोले मैं उसनों अच्छा नहीं मनता, तो ना मैं इससे कोई कमेंट करांगा क्योंकि वो मेरे पंजाब के प्रधान ने। और दूसरी गल जिहड़े बाकी लोग बोल रहे थे उन्होंने बारे तुसी जरूर दस दिओ कि वो ठीक बोल रहे सी। ठीक है, चंद सिंह बराड़ तुसी करतारपुर लांघे की वार बार गल करते हो, तुसी कहिंदे श्रोमणी अकाली दल ने मुद्दा वार बार चुकिया हैगा, हुण करतारपुर लांघे का जिक्र किन्ना करना बनता है इस पूरे पूरी सियासत दे विच? के बी जी, मेरे ख्याल ना तुसी पॉलिटिशियनां नूं जां जिन्हां ने आवाज़ उठाउण लगे है, जदों तुहाडा माइक मूहरे आउंदा उदों कोई ना कोई पॉलिटिशियन नूं बोलना हुंदा जिहड़ा सवाल तुसी पुछदे हो, इहदे पिछे जिहड़ी असलियत गल आ शायद उह सारा मीडिया ही भुल रिहा। मैं तुहानूं इक वड्डी जिहड़ी गल बेनती करां कि जदों मीडिया ने उन्हां दी जफ्फी की गल चक्की ते तां पोलीटिकल बंदियां दे वर्षन आने शुरू होए, मीडिया ने चक्की है यह गल, पहली गल किसी होर ने नहीं, पहला सब तो पहला मीडिया का रिएक्शन सी कि बाजवे नाल जफ्फी, बाजवे नाल जफ्फी। जदों सिद्धू साहब नूं यह पता लग्गिया कि मीडिया दे विच बड़ी बड़ी मिट्टी पट्टी जा चुकी है, तो सिद्धू साहब ने पता जिहड़ा सी उह जिहड़े करतारपुर साहब दे लांघे दा जिहड़ा सीगा उह पता सुट्टता। पहली गल मैं एक बेनती करा, कोई सिद्धू पिंड दा सरपंच नहीं सी वी इहनूं पता नहीं वी देश दा कानून की कहिंदा ते इहनां दा कानून की कहिंदा। मेरा एक सवाल है, पाकिस्तान दे मंत्री नाल साडे किसे जनरल ने जफ्फी पाई हुंदी ते जां कोई सिद्धी गल कीती हुंदी वी तुहानूं लांघा दे दांगे, अज नूं जनरल बदलिया जांदा? मेरा ख्याल है साडे देश दे विच इहो जिहे हालात पैदा हो जांदे। अज जिहड़े मावां दे पुत मरदे आ उहनां नूं इक गल पासे रख दिओ, प्रधानमंत्री दे सद्दे ते जिहड़ा बन रिहा उत चक रिहा उहदे सद्दे ते उह उत्थे गिआ, और ये फैसला बाजवे ने नहीं करना भी लांघा देना है कि नहीं देना। हो सकता है फौज की वो एक सलाह जरूर लैन एज ए जनरल के भी भाई इतों की करना पेगा जो सरकार देना चाहे। चार पांच दिन पहला साडा सारा वफद एस जी पी सी के प्रधान साहब ते पार्टी के प्रधान साहब सने बीजेपी के सारे ने मिल के राजनाथ सिंह जी जी ने बेनती की सी और टेकअप किया हुआ सी मसला, जदों इहदे ते पुट्ठी पई है मीडिया के विच ते इन्हें वह पत्ता लंघ जा सिटता। पहली गल बाजवा साहब को की अथॉरिटी है कि इहदे कन्न च दसता भी मैं तैनूं लांघा दे दूंगा, ते दूजी गल ये दो दिन तुसीं देखो सिचुएशन बदलूगी, जदों बाजवा साहब के मूहरे माइक जाणगे ना बाजवा साहब की स्थिति बदलनी, उन्होंने आप क्लैरिफिकेशन दे देनी है कि यह गल हुई नहीं। उहदा कारण यह है कि बाजवा साहब जिन्हों बाजवा साहब यह कहिंदा मेरे मूँह चों कोई गलती नाल निकलिया इहदे पिछे ही, मैं क्योंकि बाजवा साहब की इहदी उदाहरण पेश करनी सी, उस बाजवे जिहड़ा जिहड़ा कि साडे मावां दे पुत्तां नूं कतल करदा है उहदे कोल की अथॉरिटी है लांघा देण दी? इमरान खान जिहड़े प्रधानमंत्री है उहनां नूं उह वी इहदे ते मेरे ख्याल है कि उन्होंने भी इन्होंने एक परख की घड़ी च पाता कि मौके का प्रधानमंत्री सहु चुक रहा है तो उतों की फौज तेन सीधा लांघा देगी, वह भी एक कहना कि निजी तौर पर जो सरकारी तौर पर तेन भेजा किसी ने नहीं। इस करके सिद्धू साहब जिहड़े है
हर थां ते आउट ऑफ दी वे तुरे फिरदे आ कहंदे आ ना वी मैं मीडिया नूं मौका उत्ते जवाब दूंगा अजीत दे प्रोग्राम दे विच अटेंड करके आ रात नूं 3 बजे जाके जगबाणी दे टीवी ते जगबाणी दे संपादक जां जिहड़े वी उत्थे सीगे उहनां दे बिठाए उहनां नूं इंटरव्यू दे के आ ते बाहर चैनलां ते जवाब देण तों क्यों भजदा फिर इस करके मेरी बेनती है कांग्रेस पार्टी नूं वी इह बेनती है कि इहो जिहे बंदे जिहड़े देश दी सिरनीमा कराउंदे आ मैं तां सिरनीमा कहूंगा कि जे अज मैं एक गल कहां 387 ਜਿਹੜੇ ਸਾਡੇ ਜਵਾਨ ਤੇ ਅਫਸਰ ਹੈ ਉਹ ਪਿਛਲੇ ਸਾਲ ਸ਼ਹੀਦ ਹੋਏ ਜੂਨ ਤੱਕ 33 ਹੋ ਗਏ ਆ ਤੇ ਉਸੇ ਜਰਨਲ ਕਰਕੇ ਹੋ ਰਹੇ ਆ ਤੇ ਅੱਜ ਸਵੇਰੇ ਜਿਹੜਾ ਸੀਗਾ 20 ਤਰੀਕ ਦੀ ਵਿੱਚ ਵੀ ਅੱਜ ਇੱਕ LOC ਤੇ ਸਾਡਾ ਜਵਾਨ ਜਿਹੜਾ ਮਾਰਿਆ ਗਿਆ ਜਿਹੜਾ ਇਹ ਪੀਸ ਦੀ ਗੱਲ ਕਰਕੇ ਗਏ ਸੀ ਸਿੱਧੂ ਸਾਹਿਬ ਇਹਨੂੰ ਅੱਜ ਪੁੱਛੇ ਕਾਂਗਰਸ ਪਾਰਟੀ ਵੀ ਤੂੰ ਪੀਸ ਦੀ ਗੱਲ ਕਰਨੀ ਚਾਹੁੰਦਾ ਸੀ ਤੇ ਸਾਡਾ ਜਵਾਨ ਤਾਂ ਅੱਜ ਸਵੇਰੇ ਵੀ ਸ਼ਹੀਦ ਹੋ ਗਿਆ ਇਸ ਕਰਕੇ ਕਾਂਗਰਸ ਪਾਰਟੀ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਤੇ ਜੇ ਨਹੀਂ ਕਾਰਵਾਈ ਕਰੂਗੀ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਦੀ ਇਹ ਭਾਰੀ ਪਊ ਠੀਕ ਹੈ ਮੈਂ ਆਉਂਗਾ ਵਾਪਸ ਕੋ ਨੀਲਗਰ ਮੈਂ ਆ ਰਿਹਾ ਤੁਹਾਡੇ ਕੋਲ ਵਿਕਰਮਜੀਤ ਸਿੰਘ ਇਸ ਪੂਰੇ ਮਾਹੌਲ ਦੇ ਨਵਜੋਤ ਸਿੰਘ ਸਿੱਧੂ ਕਿੱਥੇ ਖੜੇ ਆ ਕਿਉਂਕਿ ਨਵਜੋਤ ਸਿੰਘ ਸਿੱਧੂ ਦਾ ਇਹ ਦੌਰਾ ਨਿੱਜੀ ਸੀਗਾ ਨਵਜੋਤ ਸਿੰਘ ਸਿੱਧੂ ਵਾਰ ਵਾਰ ਗੱਲ ਕਹਿ ਰਹੇ ਆ ਕਿ ਮੈਂ ਬਤੌਰ ਕ੍ਰਿਕਟਰ ਬਤੌਰ ਸਾਬਕਾ ਕ੍ਰਿਕਟਰ ਇਮਰਾਨ ਖਾਨ ਦੇ ਸੱਦੇ 'ਤੇ ਉੱਥੇ ਗਿਆ ਸੀਗਾ ਹੁਣ ਸਿਆਸਤ ਹੈ ਜਿਹੜੀ ਉਹ ਦੋ ਚਸ਼ਮੇ ਨਾਲ ਦੇਖ ਰਹੀ ਹੈ ਨਾ ਤਾਂ ਉਹਨਾਂ ਨੂੰ ਸਪੋਰਟਸ ਦੇਖਦੀ ਪਈ ਹੈ ਉਹਨਾਂ ਨੂੰ ਸਿਰਫ ਤੇ ਸਿਰਫ ਸਿਆਸਤ ਦੇਖਦੀ ਪਈ ਹੈ ਨਹੀਂ ਦੇਖੋ ਨਵਜੋਤ ਸਿੱਧੂ ਫੰਡਾਮੈਂਟਲੀ ਇੱਕ ਆਪਣੇ ਆਪ ਨੂੰ ਲਾਈਮਲਾਈਟ ਵਿੱਚ ਪ੍ਰੋਜੈਕਟ ਕਰਨਾ ਉਹਨਾਂ ਨੂੰ ਇੱਕ ਬੜੀ ਸਟਰੋਂਗ ਉਹਨਾਂ ਦੀ ਪਰਸਨੈਲਿਟੀ ਟ੍ਰੇਟ ਹੈ ਕਿ ਉਹ ਲਾਈਮਲਾਈਟ ਵਿੱਚ ਰਹਿਣ ਬਾਏ ਐਨੀ ਮੀਨਸ ਪੋਸੀਬਲ ਪਰ ਮੈਨੂੰ ਲੱਗਦਾ ਇਹ ਜਿਹੜਾ ਇੰਨਾ ਵੱਡਾ ਪੋਲੀਟੀਕਲ ਸਟੋਰਮ ਰੇਜ਼ ਹੋ ਗਿਆ ਇਹਦੇ ਵਿੱਚ ਨਵਜੋਤ ਸਿੱਧੂ ਵੀ ਕ੍ਰਿਕਟਿੰਗ ਟਰਮ ਵਿੱਚ ਬੈਕਫੁੱਟ 'ਤੇ ਆ ਗਏ ਨੇ ਕਿਉਂਕਿ ਇਹਨਾਂ ਲੇਟੈਸਟ ਹੁਣ ਇਹਨਾਂ ਨੇ ਸਟੇਟਮੈਂਟ ਰਿਫਿਊਜ਼ ਕਰਤੀ ਹੈ ਮੀਡੀਆ ਨੂੰ ਕਿ ਮੈਂ ਬਾਅਦ 'ਚ ਦੇਵਾਂਗਾ ਸੋ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਨੂੰ ਔਰ ਕਾਂਗਰਸ ਨੂੰ ਇੱਥੇ ਇੰਪਲੀਕੇਸ਼ਨਸ ਪੋਲੀਟੀਕਲ ਆ ਰਹੇ ਨੇ ਕਿਉਂਕਿ ਇਹ ਮੋਦੀ ਗਵਰਨਮੈਂਟ ਦੀ ਇਹ ਸਾਰੀ ਇਹਨਾਂ ਦੀ ਪੋਲੀਟਿਕਸ ਜਿਹੜੀ ਹੈ ਇਹ ਇੱਕ ਐਂਟੀ ਪਾਕਿਸਤਾਨ ਪੋਲੀਟਿਕਸ ਦਾ ਇਹਨਾਂ ਨੇ ਸ਼ੁਰੂ ਕੀਤਾ ਔਰ ਜਿੱਥੇ ਤੱਕ ਨਵਜੋਤ ਸਿੱਧੂ ਮੀਟਿੰਗ ਬਾਜਵਾ ਗੋਇੰਗ ਟੂ ਇਮਰਾਨ ਖਾਨ ਸਵੇਰਿੰਗ ਇਨ ਆਈ ਥਿੰਕ ਮੋਦੀ ਗਵਰਨਮੈਂਟ ਦੀ ਆਪਣੀ ਪੋਲੀਟਿਕਸ ਜਿਹੜੀ ਹੈ ਬੜੀ ਕੁਐਸਚਨੇਬਲ ਹੈ ਮੋਦੀ ਜੀ ਲਾਹੌਰ ਗਏ ਨਵਾਜ਼ ਸ਼ਰੀਫ ਨੂੰ ਮਿਲ ਕੇ ਆਏ ਉਹਨਾਂ ਦੀ ਮਦਰ ਦੇ ਪੈਰ ਵੀ ਉਹਨਾਂ ਨੇ ਛੇੜੇ ਪ੍ਰੈਜੈਂਟਸ ਵੀ ਲੈ ਕੇ ਗਏ ਉਹਦੇ ਤੁਰੰਤ ਬਾਅਦ ਪਠਾਨਕੋਟ ਅਟੈਕ ਹੋਇਆ ਸਾਡੇ IAF ਦੇ ਬੇਸ ਦੇ ਉੱਪਰ ਉਹਦੇ ਤੁਰੰਤ ਬਾਅਦ ਮਾਰਚ ਵਿੱਚ ਮੋਦੀ ਜੀ ਦੀ ਸਰਕਾਰ ਨੇ ਜੁਆਇੰਟ ਇਨਵੈਸਟੀਗੇਸ਼ਨ ਟੀਮ ਪਾਕਿਸਤਾਨ ਦੀ ਆਈ ਜਿਹਦੇ ਵਿੱਚ ISI ਦਾ ਲੈਫਟੀਨੈਂਟ ਕਰਨਲ ਤਨਵੀਰ ਅਹਿਮਦ ਔਰ ਮਿਲਟਰੀ ਇੰਟੈਲੀਜੈਂਸ ਦੇ ਲੈਫਟੀਨੈਂਟ ਕਰਨਲ ਮਿਸਟਰ ਉਹਨਾਂ ਦਾ ਨਾਮ ਮੈਂ ਭੁੱਲ ਗਿਆ ਪਲੱਸ ਇੰਟੈਲੀਜੈਂਸ ਬਿਊਰੋ ਪਾਕਿਸਤਾਨ ਦੀ ਟੀਮ ਪਠਾਨਕੋਟ ਏਅਰਬੇਸ ਵਿੱਚ ਸਕੋਰਟ ਕਰਕੇ ਲੈ ਕੇ ਗਏ ਨੇ ਜੁਆਇੰਟ ਇਨਵੈਸਟੀਗੇਸ਼ਨ ਟੀਮ ਜਦ ਮੋਦੀ ਜੀ ਨੇ ਪਾਕਿਸਤਾਨ ਗਵਰਨਮੈਂਟ ਨੂੰ ਕਿਹਾ ਕਿ ਸਾਡੀ ਟੀਮ ਉੱਥੇ ਜਾਏਗੀ ਤਾਂ ਪਾਕਿਸਤਾਨ ਗਵਰਨਮੈਂਟ ਨੇ ਰਿਫਿਊਜ਼ ਕਰਤਾ ਵਾਜਪੇਈ ਸਾਹਿਬ ਹੁਣੇ ਗੁਜ਼ਰੇ ਨੇ ਵਾਜਪੇਈ ਸਾਹਿਬ ਦਾ ਦੇਖੋ ਕਿ ਕਾਰਗਿਲ ਵਿੱਚ 200 ਕਿਲੋਮੀਟਰ 'ਤੇ ਪਾਕਿਸਤਾਨੀ ਫੌਜ ਅੰਦਰ ਆ ਕੇ ਸਾਡੇ ਬੈਠ ਗਈ ਉਹਦੇ ਬਾਅਦ ਮੁਸ਼ਰਫ ਜਨਰਲ ਸੀਗਾ ਮੁਸ਼ਰਫ ਜੀ ਪ੍ਰੈਜ਼ੀਡੈਂਟ ਬਣ ਗਏ ਆਗਰਾ ਸਮਿਟ 'ਤੇ ਵਾਜਪੇਈ ਬੁਲਾਉਂਦੇ ਨੇ ਉਹਦੇ ਬਾਅਦ ਪਾਰਲੀਮੈਂਟ ਅਟੈਕ ਹੋਇਆ ਡਿਸੰਬਰ ਵਿੱਚ ਉਹਦੇ ਬਾਅਦ ਤੁਸੀਂ ਦੇਖੋ ਇੰਨੇ ਵੱਡੇ ਵੱਡੇ ਪ੍ਰੋਵੋਕੇਸ਼ਨਸ ਬਾਏ ਮਿਸਟਰ ਜਨਰਲ ਮੁਸ਼ਰਫ ਗਵਰਨਮੈਂਟ ਉਹਦੇ ਬਾਅਦ 2004 ਵਿੱਚ ਵਾਜਪੇਈ ਜੀ ਸਾਰਕ ਸਮਿਟ ਲਈ ਪਾਕਿਸਤਾਨ ਗਏ ਨੇ ਜਨਵਰੀ 2004 ਵਿੱਚ ਸੋ ਇਹ ਇਹਨਾਂ ਦੀ ਜਿਹੜੀ ਪੋਲੀਟਿਕਸ ਹੈ ਇਹ ਪੋਲੀਟਿਕਸ ਬਹੁਤ ਸ਼ੈਲੋ ਪੋਲੀਟਿਕਸ ਬਣ ਰਹੀ ਹੈ ਅਗਰ ਮੋਦੀ ਜੀ ਪਾਕਿਸਤਾਨ ਨੂੰ ਸੌਟ ਆਊਟ ਕਰਨਾ ਚਾਹੁੰਦੇ ਨੇ ਤਾਂ ਪਾਕਿਸਤਾਨ ਨੂੰ ਦੀ ਉਹ ਟੈਰਰਿਜ਼ਮ ਬੰਦ ਕਰਵਾਉਣ ਸਾਡੇ ਜਵਾਨ ਰੋਜ਼ ਮਰ ਰਹੇ ਹੈਗੇ ਨੇ ਬਿਲਕੁਲ ਸਹੀ ਗੱਲ ਹੈ ਔਰ ਦੂਜਾ ਲੈਵਲ 'ਤੇ ਮੈਂ ਕਹਾਂਗਾ ਜਿਹੜੀ ਸਾਡੀ ਪੰਜਾਬ ਦੀ ਪ੍ਰੋਬਲਮ ਇਹ ਆ ਰਹੀ ਹੈ ਕਿ ਪੰਜਾਬ ਦੀ ਜਿਹੜੀ ਰੈਡਕਲਿਫ ਲਾਈਨ ਹੈ ਇਹਨੇ ਪੰਜਾਬ ਨੂੰ ਬਿਲਕੁਲ ਕੱਟ ਆਫ ਕਰਤਾ ਪੰਜਾਬ ਟ੍ਰੇਡ ਰੂਟ ਸੀਗਾ ਟੂ ਪਾਕਿਸਤਾਨ ਅਫਗਾਨਿਸਤਾਨ ਸੈਂਟਰਲ ਏਸ਼ੀਆ ਉਹ ਅਸੀਂ ਕੱਟ ਕਰਕੇ ਪੰਜਾਬ ਨੂੰ ਤਾਂ ਅਸੀਂ ਬਿਲਕੁਲ ਡੈਡ ਕਰਤਾ ਨਾ ਅਸੀਂ ਕੋਈ ਸੀ ਨੂੰ ਐਕਸੈਸ ਕਰ ਸਕਦੇ ਨਾ ਕੁਛ ਕਰ ਸਕਦੇ ਹਾਂ ਦੂਜਾ ਜਿਹੜੀ ਨਨਕਾਣਾ ਸਾਹਿਬ ਦੀ ਗੱਲ ਆਈ ਹੈ 550 ਈਅਰਸ ਦੇ ਉੱਪਰ ਅਗਰ ਇਹ ਮਟੀਰੀਅਲਾਈਜ਼ ਹੁੰਦਾ ਹੁਣੇ ਤਾਂ ਇਟ ਇਜ਼ ਓਨਲੀ ਇਨ ਦੀ ਏਅਰ ਕਿ ਉਹਨਾਂ ਨੇ ਕਿਹਾ ਨਵਜੋਤ ਸਿੱਧੂ ਅਗਰ ਇਹ ਮਟੀਰੀਅਲਾਈਜ਼ ਹੁੰਦਾ ਤਾਂ ਇੱਕ ਪੰਜਾਬ ਲਈ ਔਰ ਇੱਕ ਸਿੱਖ ਕਮਿਊਨਿਟੀ ਲਈ ਬਹੁਤ ਵੱਡਾ ਸਟੈਪ ਹੈ ਔਰ ਚਾਹੇ ਉਹ ਨਵਜੋਤ ਸਿੱਧੂ ਮੁਲਕਾਂ ਦਾ ਮਸਲਾ ਹੈ ਤਾਂ ਸਟੇਟ ਨਹੀਂ ਦੋ ਮੁਲਕਾਂ ਦੇ ਮਸਲੇ ਵਿੱਚ ਪੰਜਾਬ ਫਸ ਗਿਆ ਦੋਨੋਂ ਸਾਈਡਸ ਪੋਲਿਟਿਕਸ ਖੇਲ ਰਹੀ ਹੈ ਕਮਾ ਮੈਂ ਜਿਹੜੀ ਪਾਕਿਸਤਾਨ ਆਰਮੀ ਦੇ ਚੀਫ ਔਰ ISI ਨੇ ਉਹ ਇੱਕ ਗੇਮ ਖੇਲ ਰਹੇ ਨੇ ਜਿਹਦੇ ਵਿੱਚ ਉਹਨਾਂ ਨੇ ਨਵਜੋਤ ਸਿੱਧੂ ਨੂੰ ਇੱਕ ਪੌਨ ਜਿਸ ਤਰ੍ਹਾਂ ਯੂਜ਼ ਕੀਤਾ ਠੀਕ ਹੈ ਉਹਨੂੰ ਇੱਕ ਟੋਟਾ ਦੇਤਾ ਤੈਨੂੰ ਅਸੀਂ ਨਨਕਾਣਾ ਸਾਹਿਬ ਖੋਲ ਦੇਂਗੇ ਵੀ ਵਾਂਟ ਪੀਸ ਵੀ ਇਹ ਪੀਸ ਦਾ ਕੀ ਮਤਲਬ ਹੈਗਾ ਅਗਰ ਤੁਸੀਂ LOC 'ਤੇ ਫਾਇਰਿੰਗ ਕਰ ਰਹੇ ਹੋ ਯੂ ਆਰ ਕਿਲਿੰਗ ਆਰ ਸੋਲਜਰਸ ਔਨ LOC ਦੂਜੀ ਸਾਈਡ ਤੁਸੀਂ ਪੀਸ ਚਾਹੁੰਦੇ ਹੋ ਸੋ ਨਵਜੋਤ ਸਿੱਧੂ ਇੱਕ ਜੀਓ ਪੋਲੀਟੀਕਲ ਪੌਨ ਬਣ ਗਿਆ ਹੈ ਇਨ ਦਾ ਹੈਂਡਸ ਆਫ ਦੀ ISI ਐਂਡ ਦੀ ਬਟ ਐਟ ਦਾ ਸੇਮ ਟਾਈਮ ਜਿਹੜੀ ਪੰਜਾਬ ਕਾਂਗਰਸ ਵਿੱਚ ਦੂਜੀ ਗੇਮ ਚੱਲ ਰਹੀ ਹੈ
ਹੁਣ ਤੁਸੀਂ ਦੇਖੋ ਕੈਪਟਨ ਅਮਰਿੰਦਰ ਸਿੰਘ ਜੀ ਉਹਨਾਂ ਨੂੰ ਜੋਤ ਨੂੰ ਕ੍ਰਿਟੀਸਾਈਜ਼ ਕਰ ਰਹੇ ਨੇ, ਸੁਨੀਲ ਜਾਖੜ, ਪ੍ਰਤਾਪ ਬਾਜਵਾ ਔਰ ਕਾਂਗਰਸ ਹਾਈਕਮਾਂਡ ਦੀ ਦੂਜੀ ਲਾਈਨ ਹੈ, ਕਿਉਂ? ਇਹਦੀ ਵਜ੍ਹਾ ਦੋ ਨੇ। ਕੈਪਟਨ ਅਮਰਿੰਦਰ ਸਿੰਘ ਦੀ ਪਹਿਲਾਂ ਤਾਂ ਨਵਜੋਤ ਸਿੰਘ ਸਿੱਧੂ ਦੇ ਵਿੱਚ ਇੰਟਰਨਲ ਰਾਈਵਲਰੀ ਬੜੀ ਲੰਬੀ ਚੱਲ ਰਹੀ ਹੈ, ਠੀਕ ਹੈ। ਦੂਜਾ, ਕੈਪਟਨ ਅਮਰਿੰਦਰ ਸਿੰਘ ਜੀ ਨੇ ਸ਼ੋਅ ਕੀਤਾ ਹੈ ਕਿ ਇਹ ਮੋਦੀ ਜੀ ਨੈਸ਼ਨਲਿਜ਼ਮ ਜਿਹੜੀ ਹੈ, ਵੈਰੀ ਹਾਈਪਰ ਜਿੰਗੋਇਸਟਿਕ ਆਰਮੀ ਵਾਲਾ ਜਿਹੜਾ ਇਹ ਲੈ ਕੇ ਪੈਂਦੇ ਨੇ, ਉਹਦੇ ਨਾਲ ਇਹ ਲਾਈਨ ਜੋੜਦੇ ਨੇ। ਤੁਸੀਂ ਯਾਦ ਕਰੋਗੇ ਮੇਜਰ ਲਿਟੂਲ ਗਗੋਈ ਅਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੇ ਜੀਪ 'ਤੇ ਬੰਨੇ ਸੀ ਉਹ 'ਤੇ, ਔਰ ਕੈਪਟਨ ਅਮਰਿੰਦਰ ਸਿੰਘ ਨੇ ਅੱਜ ਇਹ ਕੋਈ ਪੁਆਇੰਟ ਨਹੀਂ ਰੇਜ਼ ਕੀਤਾ ਕਿ ਨਵਾਜ਼ ਸ਼ਰੀਫ ਨੂੰ ਮੋਦੀ ਜੀ ਮਿਲ ਕੇ ਆਏ ਨੇ, ਠੀਕ ਹੈ। ਜਵਾਬ ਲਿੱਤਾ ਨਹੀਂ ਹੈਗਾ, ਪਰ ਜਵਾਬ ਉਹਨਾਂ ਦਾ ਬੜਾ ਸਾਫ਼ ਹੈਗਾ, ਉਹ ਨਵਜੋਤ ਸਿੰਘ ਸਿੱਧੂ ਦੇ ਹੱਕ ਵਿੱਚ ਖੜੇ ਨਜ਼ਰ ਆ ਰਹੇ ਆ। ਬ੍ਰੇਕ ਤੋਂ ਵਾਪਸ ਆਵਾਂਗੇ, ਇਸ ਜੱਫੀ 'ਤੇ ਅਸਲ ਸਵਾਲ ਕੀ ਹੈ? ਅਸਲ ਸਵਾਲ ਉਹਨਾਂ ਜਵਾਬ ਮਿਲਣੇ ਸ਼ੁਰੂ ਹੋ ਗਏ, ਬ੍ਰੇਕ ਤੋਂ ਵਾਪਸ ਆ ਰਹੇ ਹਾਂ। ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਫੌਜ ਮੁਖੀ ਨੂੰ ਪਾਈ ਜੱਫੀ 'ਤੇ ਸਿਆਸੀ ਧਿਰਾਂ ਨੇ ਹਥਿਆਰ ਕਿਉਂ ਚੁੱਕੇ? ਨੀਲ ਗਰਗ ਸਾਹਿਬ, ਤੁਸੀਂ ਸਾਰਿਆਂ ਨਾਲ ਵੱਖਰੇ ਤੁਰਦੇ ਹੋ, ਕਿ ਤੁਹਾਨੂੰ ਉਮੀਦ ਹੈਗੀ ਹੈ ਨਵਜੋਤ ਸਿੰਘ ਸਿੱਧੂ ਨਾਲ ਹਜੇ ਵੀ ਤੁਹਾਡਾ ਹੱਥ ਮਿਲ ਸਕਦਾ, ਕਾਂਗਰਸ ਵਿੱਚ ਗੱਲ ਬਣਦੀ ਨਹੀਂ ਪਈ ਉਹਨਾਂ ਦੀ? ਦੇਖੋ, ਇਹਦੇ ਵਿੱਚ ਕੋਈ ਰਾਜਨੀਤੀ ਨਹੀਂ, ਕੋਈ ਹੱਥ ਮਿਲਣ ਜਾਂ ਮਿਲਾਉਣ ਵਾਲੀ ਗੱਲ ਨਹੀਂ ਹੈਗੀ ਆ। ਦੇਖੋ, ਆਮ ਆਦਮੀ ਪਾਰਟੀ ਜਿਹੜੀ ਹੈਗਾ, ਅਸੀਂ ਜਿਹੜੀ ਕਿ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਇਹ ਵੇਖਦੇ ਹਾਂ ਕਿ ਜਿਹੜਾ ਹੈਗਾ ਨਵਜੋਤ ਸਿੰਘ ਸਿੱਧੂ ਦਾ ਜਿਹੜਾ ਦੌਰਾ ਸੀ, ਇਹ ਨਿੱਜੀ ਦੌਰਾ ਸੀ, ਨਿੱਜੀ ਤੋਂ ਉਸ 'ਤੇ ਗਏ ਸੀ ਉਹ ਤੁਹਾਡੀ ਪਾਕਿਸਤਾਨ ਨਾਲ ਜ਼ਿਆਦਾ ਸਾਂਝ ਤਾਂ ਨਹੀਂ ਹੈਗੀ? ਨਹੀਂ, ਸਾਡੀ ਕਾਹਦੀ ਸਾਂਝ ਹੋਣੀ ਹੈ? ਪਾਕਿਸਤਾਨ ਮੈਨੂੰ ਆਪਣੀ ਗੱਲ ਕੰਪਲੀਟ ਕਰ ਲੈਂਦੇ, ਫਿਰ ਤੁਸੀਂ ਜਿਹੜਾ ਕੁਐਸਚਨ ਕਰਨਾ ਤੇ ਨਵਜੋਤ ਸਿੱਧੂ ਦੀ ਜਿਹੜੀ ਉੱਥੇ ਜਾ ਕੇ ਉੱਥੇ ਜਾਣਾ, ਉਹ ਪ੍ਰੋਗਰਾਮ ਅਟੈਂਡ ਕਰਨਾ ਤੇ ਜੱਫੀ ਪਾਉਣਾ, ਸਾਨੂੰ ਇਹਦੇ ਵਿੱਚ ਕੋਈ ਗਲਤ ਨਜ਼ਰ ਨਹੀਂ ਆਉਂਦਾ। ਬਲਕਿ ਮੈਨੂੰ ਇਹ ਲੱਗਦਾ ਹੈਗਾ ਕਿ ਇਹ ਜਿਹੜਾ ਹੈਗਾ ਬੀਜੇਪੀ ਦਾ ਇੱਕ ਦੋਗਲਾਪਨ ਹੈਗਾ, ਔਰ ਬੀਜੇਪੀ ਨੇ ਹਮੇਸ਼ਾ ਹੀ ਇਸ ਤਰ੍ਹਾਂ ਦੀ ਰਾਜਨੀਤੀ ਕੀਤੀ ਹੈ, ਔਰ ਖਾਸ ਕਰਕੇ ਉਹਦਾ ਗੋਦੀ ਮੀਡੀਆ ਜਿਹੜਾ ਹੈਗਾ ਉਹ ਉਸ ਮੁੱਦੇ ਨੂੰ ਇਸ ਤਰੀਕੇ ਨਾਲ ਉਛਾਲਦਾ। ਪਤਾ ਨਹੀਂ ਹਿੰਦੁਸਤਾਨ ਦੇ ਵਿੱਚ ਕੀ ਹੋ ਗਿਆ, ਹਿੰਦੁਸਤਾਨ ਦਾ ਸਾਰਿਆਂ ਤੋਂ ਵੱਡਾ ਗਦਾਰ ਸ਼ਾਇਦ ਅੱਜ ਨਵਜੋਤ ਸਿੰਘ ਸਿੱਧੂ ਹੀ ਹੈਗਾ, ਐਸਾ ਕੁਛ ਵੀ ਨਹੀਂ ਹੈ। ਤੁਸੀਂ ਦੇਖੋ, ਉਹੀ ਵਾਜਪਾਈ ਜਿਹੜਾ ਉੱਥੇ ਬੱਸ ਲੈ ਕੇ ਜਾਂਦਾ, ਉੱਥੇ ਮੋਦੀ ਸਾਹਿਬ ਬਿਨਾਂ ਬੁਲਾਏ ਜਾਂਦੇ ਆ, ਉੱਥੇ ਵੀ ਜੱਫੀਆਂ ਪਾਉਂਦੇ ਆ। ਇੱਕ ਬੰਨੇ ਯਾਨੀ ਕਿ ਸਾਡੇ ਅਕਾਲੀ ਦਲ ਦੇ ਜਿਹੜੇ ਕਿ ਨੁਮਾਇੰਦੇ ਉਹ ਕਹਿੰਦੇ ਹੈਗੇ ਆ ਕਿ ਜਿਹੜਾ ਜਨਰਲ ਹੈਗਾ ਉਹ ਜਿਹੜਾ ਹੈਗਾ ਜ਼ਿੰਮੇਵਾਰ ਹੈਗਾ, ਸਾਡੇ ਜਵਾਨ ਨੇ, ਸਾਡੇ ਜਿਹੜੇ ਸ਼ਹੀਦ ਹੁੰਦੇ ਆ, ਅਸੀਂ ਨਮਨ ਕਰਦੇ ਉਹਨਾਂ ਦੀ ਸ਼ਹੀਦੀ ਨੂੰ, ਪਰ ਅਸੀਂ ਪਾਸਟ ਦੇ ਵਿੱਚ ਕਦੋਂ ਤੱਕ ਜਾਵਾਂਗੇ? ਇਹ ਵੀ ਗੱਲ ਸੱਚ ਹੈਗੀ ਹੈ, ਜਿਹੜਾ ਐਗਜ਼ੀਕਿਊਟਿਵ ਕਰਦਾ ਉਹ ਪ੍ਰਧਾਨ ਮੰਤਰੀ ਕਰਦਾ। ਜਦੋਂ ਪ੍ਰਧਾਨ ਮੰਤਰੀ ਦੇ ਨਾਲ ਪ੍ਰਧਾਨ ਮੰਤਰੀ ਉੱਥੇ ਜਾ ਕੇ ਬਿਨਾਂ ਬੁਲਾਏ ਜੱਫੀ ਪਾਉਂਦਾ, ਉਦੋਂ ਤਾਂ ਕਿਸੇ ਨਹੀਂ ਆਖਿਆ ਕਿ ਮੋਦੀ ਗਦਾਰ ਹੈਗਾ, ਮੋਦੀ ਦੇ ਉੱਤੇ ਦੇਸ਼ ਧਰੋਹ ਦਾ ਜਿਹੜੇ ਕਿ ਮੁਕੱਦਮਾ ਦਰਜ ਹੋਣਾ ਚਾਹੀਦਾ। ਅੱਜ ਨਵਜੋਤ ਸਿੱਧੂ ਦੇ ਉੱਤੇ ਕਿਉਂ? ਇਹ ਸਿਰਫ ਅਤੇ ਸਿਰਫ ਦੋਗਲੀ ਰਾਜਨੀਤੀ ਕਰਦਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਹੈਗਾ। ਔਰ ਅਸੀਂ ਸਮਝਦੇ, ਬਲਕਿ ਜੇ ਉਹਨਾਂ ਦੀ ਇਮਰਾਨ ਖਾਨ ਦੇ ਨਾਲ ਕੋਈ ਦੋਸਤੀ ਹੈਗੀ ਹੈ ਤਾਂ ਇਸ ਨੂੰ ਇੱਕ ਸੰਭਾਵਨਾ ਦੇ ਤੌਰ 'ਤੇ ਵੀ ਦੇਖਿਆ ਜਾਣਾ ਚਾਹੀਦਾ। ਬਲਕਿ ਸਰਕਾਰਾਂ ਨੂੰ ਚਾਹੀਦਾ ਇਸ ਦੋਸਤੀ ਦਾ ਉਹ ਫਾਇਦਾ ਉਠਾਉਣ ਅਤੇ ਆਉਣ ਵਾਲੇ ਦਿਨਾਂ 'ਚ ਜਿਹੜਾ ਪੰਜਾਬ ਦਾ ਫਾਇਦਾ ਹੋਵੇ। ਮੈਨੂੰ ਇੱਕ ਚੀਜ਼ ਹੋਰ ਸਾਫ਼ ਕਰ ਦਿਓ, ਗੋਦੀ ਮੀਡੀਆ ਕਿਹੜਾ ਹੈਗਾ? ਹੈ, ਮੈਂ ਪਹਿਲੀ ਰਿਟਰਨ ਸੁਣ ਰਿਹਾ ਹਾਂ, ਗੋਦੀ ਮੀਡੀਆ ਕਿਹੜਾ? ਗੋਦੀ ਮੀਡੀਆ ਸਾਰਿਆਂ ਨੂੰ ਪਤਾ, ਗੋਦੀ ਮੀਡੀਆ ਕਿਹੜਾ ਹੈਗਾ ਸਾਰੇ? ਮੈਂ ਤੁਹਾਡੇ ਮੀਡੀਆ ਦੀ ਗੱਲ ਨਹੀਂ ਕਰ ਰਿਹਾ, ਤੁਸੀਂ ਤਾਂ ਬੜੇ ਤਿੱਖੇ ਸਵਾਲ ਪੁੱਛਦੇ ਹੋ। ਤੇ ਗੋਦੀ ਮੈਂ ਨਹੀਂ, ਤੁਸੀਂ ਤਾਂ ਵਧੀਆ ਮੁੱਦਾ ਰੱਖਿਆ ਹੈਗਾ, ਤੁਸੀਂ ਡਿਸਕਸ਼ਨ ਪ੍ਰੋਪਰ ਕਰਦੇ ਹੋ। ਗੋਦੀ ਮੀਡੀਆ ਜਿਹੜਾ, ਬਹੁਤ ਸਾਰਾ ਗੋਦੀ ਮੀਡੀਆ, ਸਾਰਿਆਂ ਨੂੰ ਪਤਾ, ਮੈਂ ਕਹਿਣ ਦੀ ਜ਼ਰੂਰਤ ਨਹੀਂ ਹੈਗੀ ਉਹਦੇ ਬਾਰੇ ਕਹਿਣ ਦੀ ਜ਼ਰੂਰਤ ਨਹੀਂ ਹੈ। ਸਾਰਿਆਂ ਨੂੰ ਪਤਾ ਗੋਦੀ ਮੀਡੀਆ ਕੀ ਕਰ ਰਿਹਾ, ਦੁਨੀਆ ਜਾਣਦੀ ਹੈ ਕਿਸ ਤਰੀਕੇ ਨਾਲ ਹਿਊਮਨ ਕ੍ਰਾਈਮ ਮਚਾਇਆ ਜਾਂਦਾ ਹੈ। ਜਦੋਂ ਇਹ ਜਦੋਂ ਸਪੁੱਤਰ, ਮੈਨੂੰ ਇਹ ਦੱਸੋ, ਇਹ ਮੀਡੀਆ ਉਦੋਂ ਕਿੱਥੇ ਸੀ ਜਦੋਂ ਯਾਨੀ ਕਿ ਮੋਦੀ ਬਿਨਾਂ ਬੁਲਾਏ ਉੱਥੇ ਚਲਾ ਗਿਆ, ਛਾਲ ਦੇ ਰਿਹਾ, ਪੈਰੀ ਹੱਥ ਲਾ ਰਿਹਾ, ਬਿਰਿਆਨੀ ਖਾ ਰਿਹਾ, ਉਦੋਂ ਤੋਂ ਉਸਨੂੰ ਦੇਸ਼ ਭਗਤ ਦੱਸ ਰਿਹਾ। ਮੈਂ ਟਿੱਪਣੀ ਵਿਕਰਮ ਜੀ ਤੁਹਾਡੇ ਤੋਂ ਲਾਉਂਗਾ, ਇਹ ਜਿਹੜਾ ਨੀਲ ਗਰਗ ਨੇ ਸਵਾਲ ਚੁੱਕੇ ਹੈਗੇ, ਨੀਲ ਗਰਗ ਨੇ ਕਿਹਾ ਕਿ ਉਦੋਂ ਮੀਡੀਆ ਕਿੱਥੇ ਸੀ ਜਦੋਂ ਮੋਦੀ ਸਾਹਿਬ ਜੱਫੀ ਪਾ ਰਹੇ ਸੀਗੇ, ਉਦੋਂ ਮੀਡੀਆ ਨੇ ਕਿਹਾ ਕਿ ਦੋਸਤੀ ਦਾ ਹੱਥ ਵਧਾਇਆ, ਤੁਸੀਂ ਇਹੀ ਕਹਿ ਰਹੇ ਹੋ? ਹਾਂ, ਬਿਲਕੁਲ। ਹੁਣ ਉਹੀ ਕਹਿੰਦੇ ਮੀਡੀਆ ਇਹ ਕਹਿ ਰਿਹਾ ਕਿ ਨਵਜੋਤ ਸਿੰਘ ਸਿੱਧੂ ਨੇ ਗਲਤੀ ਕੀਤੀ। ਨਹੀਂ, ਇਹ ਬਿਲਕੁਲ ਉਹਨਾਂ ਦੀ ਗੱਲ ਸਹੀ ਹੈ ਕਿ ਦੇਰ ਇਜ਼ ਅ ਸੈਕਸ਼ਨ ਆਫ ਦਾ ਮੀਡੀਆ ਜਿਹੜਾ ਉਹ ਬਹੁਤ ਹੀ ਡਬਲ ਸਟੈਂਡਰਡਸ ਅਪਲਾਈ ਕਰ ਰਿਹਾ। ਉਹੀ ਸੇਮ ਜਿਹੜੇ ਟੀਵੀ ਦੇ ਐਂਕਰਸ ਨੇ ਮੁਸ਼ਰਫ ਨਾਲ ਫੋਟੋਆਂ ਖਿਚਵਾਉਂਦੇ ਨੇ, ਨਵਾਜ਼ ਸ਼ਰੀਫ ਨਾਲ ਫੋਟੋਆਂ ਖਿਚਵਾਉਂਦੇ ਨੇ, ਜਾਂ ਮੋਦੀ ਜੀ ਜਾਂਦੇ ਨੇ ਲਾਹੌਰ ਅਨਇਨਵਾਈਟਿਡ, ਉਹਨਾਂ ਦੇ ਪੈਰ ਛੇੜ ਕੇ ਉਹਨਾਂ ਦੇ ਮਾਤਾ ਜੀ ਨੂੰ ਕਰਦੇ, ਵਟ ਐਵਰ ਹੀ ਡਜ਼। ISI ਦਾ ਲੈਫਟੀਨੈਂਟ ਕਰਨਲ ਆਉਂਦਾ ਹੈ ਪਠਾਨਕੋਟ ਆਈ ਐਫ ਬੇਸ ਨੂੰ ਜਾ ਕੇ ਇੰਸਪੈਕਟ ਕਰਦਾ, ਆਪ ਦੇ ਬੜਾ ਖੁਸ਼ ਹੋ ਕੇ ਫੋਟੋਆਂ ਖਿਚਾ ਰਹੇ ਨੇ, ਉਹਦੇ ਟਾਈਮ ਦੇ ਡੋਂਟ ਸੇ ਐਨੀਥਿੰਗ। ਉਹੀ ਹੈ ਸਾਰਿਆਂ ਨਾਲ, ਅੱਜ ਨਵਜੋਤ ਸਿੱਧੂ ਦੀ ਇੱਕ ਜੱਫੀ ਪਾ ਰਹੀ, ਉਹਨਾਂ ਨੇ ਉਹਨੂੰ ਚੱਕ ਲਿਆ ਮੁੱਦਾ ਨਾ। ਇਹ ਮੈਂ ਇਹ ਫਿਰ ਪੁਆਇੰਟ ਕਰ ਰਿਹਾ ਕਿ ਇਹ ਨਵਜੋਤ ਸਿੱਧੂ ਨੇ ਵੀ ਇਸ ਇੱਕ ਟਰੈਪ ਸੀ ਉਹਨਾਂ ਲਈ, ਇਹ ਜੀਓ ਪੋਲੀਟੀਕਲ ਪੌਨ ਬਣ ਗਏ ਨੇ। ਤੁਸੀਂ ਦੇਖੋ ਕਿ ਇਟਸ ਨੋਟ ਓਨਲੀ ਮਿਸਟਰ ਬਾਜਵਾ ਜਿਹਦੇ ਨੇ, ਜਨਰਲ ਬਾਜਵਾ ਦੇ ਨਾਲ, ਉਹਨਾਂ ਨੂੰ POK ਦੇ ਪਾਕਿਸਤਾਨ ਆਕੂਪਾਈਡ ਕਸ਼ਮੀਰ ਦੇ ਪ੍ਰੈਜ਼ੀਡੈਂਟ ਮਜ਼ੂਰ ਖਾਨ ਦੇ ਨਾਲ ਬਿਠਾਇਆ, ਠੀਕ ਹੈ। ਇਹ ਡਿਲੀਬਰੇਟ ਸੀ, ਇਹ ਕੀ ਹੈ, ਪਾਕਿਸਤਾਨ ਦੀ ਇਹ ਸਿਗਨਲਿੰਗ ਹੈ।
ਇਹ ਜਿਹੜੇ ਮੋਦੀ ਜਾਂ ਹਿੰਦੂਤਵ ਵਾਲਾ ਇੰਡੀਆ ਹੈਗਾ, ਠੀਕ ਹੈ। ਇਹ ਜਿਹੜੇ ਦੇਖੋ ਸਿੱਖਸ ਫੋਰ ਜਸਟਿਸ ਨੇ ਜਿਹੜਾ ਲੰਡਨ ਵਿੱਚ 2020 ਰੈਫਰੈਂਡਮ ਕੀਤਾ, ਉਹਦੇ ਵਿੱਚ ਕਸ਼ਮੀਰੀ ਸੈਪਰੇਟਿਸਟ ਨੇ ਉਹਨਾਂ ਨੂੰ ਬੈਕ ਕੀਤਾ। ਸੋ ਇਹ ਪਾਕਿਸਤਾਨ ਦੀ ਕੌਨਸਪਰੇਸੀ ਹੈ, ਔਰ ਇਹਦੇ ਵਿੱਚ ਸਾਡੇ ਇੰਡੀਆ ਦੇ ਜਿਹੜੇ ਨੁਮਾਇੰਦੇ ਹੈ ਹੈਵ ਟੂ ਬੀ ਵੈਰੀ ਕੇਅਰਫੁਲ, ਕਿਉਂਕਿ ਇਸ ਪੋਲੀਟਿਕਸ ਆਫ ਸਿੰਬੋਲਿਜ਼ਮ ਸਬ ਕੰਟੀਨੈਂਟ ਵਿੱਚ ਬੜੀ ਪਾਵਰਫੁਲ ਲੱਗਦਾ ਹੈ ਵੀ ਕਸ਼ਮੀਰੀਆਂ ਨੂੰ ਤੇ ਸਿੱਖਾਂ ਨੂੰ ਇਕੱਠੇ ਬਿਠਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਹਰਦੀਪ ਸਿੰਘ ਅਗਰਾ ਦਾ ਜਵਾਬ ਦਿਓ ਤੁਸੀਂ। ਸਾਡੇ ਨਕਸ਼ੇ ਦੇ ਮੁਤਾਬਕ ਜਿਹੜਾ ਕਸ਼ਮੀਰ ਦਾ ਹਿੱਸਾ ਪਾਕਿਸਤਾਨ ਦੇ ਕੋਲ ਆ ਉਹਨੂੰ ਅਸੀਂ ਪਾਕਿਸਤਾਨ ਆਕੂਪਾਈਡ ਕਸ਼ਮੀਰ ਕਹਿੰਦੇ ਹਾਂ, ਉਹ ਪਾਕਿਸਤਾਨ ਦਾ ਹਿੱਸਾ ਨਹੀਂ ਹੈ, ਉਹ ਸਾਡੇ ਆਪਦੇ ਮੁਲਕ ਦਾ ਹਿੱਸਾ ਹੈ। ਉਸ ਮੁਲਕ ਦੇ ਵਿੱਚ ਇੱਕ ਮਸੂਦ ਖਾਨ ਉੱਥੇ ਪ੍ਰਧਾਨ ਮੰਤਰੀ ਉਹਨਾਂ ਨੇ ਰਾਸ਼ਟਰਪਤੀ ਬਣਾਇਆ ਹੋਇਆ ਹੈ, ਉਹ ਮਸੂਦ ਖਾਨ ਸਾਡਾ ਵਸਿੰਦਾ ਹੈ, ਕਿਉਂਕਿ ਕਸ਼ਮੀਰ ਪਾਕਿਸਤਾਨ ਆਕੂਪਾਈਡ ਕਸ਼ਮੀਰ ਸਾਡਾ ਹਿੱਸਾ ਹੈ, ਉਹ ਸਾਡਾ ਵਸਿੰਦਾ ਇੰਡੀਆ ਦਾ, ਉਹਨਾਂ ਨੇ ਕੈਪਟਿਵ ਰੱਖਿਆ ਹੋਇਆ ਪਾਕਿਸਤਾਨ ਨੇ ਉੱਥੇ, ਉਹਨਾਂ ਨੇ ਸਿੱਧੂ ਸਾਹਿਬ ਨੂੰ ਕਿ ਸਿੱਧੂ ਸਾਹਿਬ ਜਿਹੜਾ ਉਹ ਆਪਣਾ ਬੰਦਾ ਹੈਗਾ, ਜਿਹੜਾ ਤੁਸੀਂ ਆਪਣਾ ਬੰਦਾ ਕਹਿ ਰਹੇ ਹੋ ਕਿੰਗਰਾ ਸਾਹਿਬ, ਜਿਹੜਾ ਉਹ ਆਪਣਾ ਬੰਦਾ ਹੈਗਾ ਉਹਦੇ ਨਾਲ ਸਿੱਧੂ ਸਾਹਿਬ ਨੂੰ ਬਿਠਾਇਆ ਗਿਆ? ਨਹੀਂ, ਉਹ ਸਿੱਧੂ ਸਾਹਿਬ ਫਰੰਟ ਰੋਜ਼ ਬੈਠੇ ਸੀਗੇ, ਪਹਿਲਾਂ ਪਿੱਛੇ ਬੈਠੇ ਸੀ ਸਿੱਧੂ ਸਾਹਿਬ, ਇਹਨਾਂ ਨੂੰ ਕਹਿ ਕੇ ਫਰੰਟ ਰੋਜ਼ ਪਾਇਆ ਗਿਆ, ਹਰ ਬੰਦੇ ਨੂੰ ਹਰ ਬੰਦਾ ਨਹੀਂ ਜਾਣਦਾ ਹੁੰਦਾ ਹੈਗਾ। ਮਸੂਦ ਖਾਨ ਉੱਥੇ ਬੈਠਾ ਸੀ, ਉਹ ਮਸੂਦ ਖਾਨ ਦੇ ਨਾਲ ਉਹਨਾਂ ਨੂੰ ਪਾ ਦਿੱਤਾ ਗਿਆ। ਇਹ ਦੇਖੋ ਬਹਾਉਣਾ ਕਿੱਥੇ ਸੀ ਤੇਰੇ ਘਰੇ ਆ, ਹੁਣ ਤੁਸੀਂ ਥੋੜੀ ਅਸੀਂ ਡਿਬੇਟ ਤੇ ਆਏ ਆ, ਕਿੰਗਰਾ ਕਿੱਥੇ ਬੈਠੂਗਾ ਤੁਸੀਂ ਫੈਸਲਾ ਕਰਨਾ, ਕਿੰਗਰਾ ਨੇ ਥੋੜੀ ਕਰਨਾ, ਤੇ ਤੁਸੀਂ ਕਹੋ ਮੈਨੂੰ ਹਰਜੀਤ ਸਿੰਘ ਦੇ ਨਾਲ ਕਿਉਂ ਪਾਤਾ, ਇਹ ਤਾਂ ਮੈਂ ਨਹੀਂ ਨਾ ਕਹਿ ਸਕਦਾ, ਉਹਦੇ ਸਿੱਧੂ ਸਾਹਿਬ ਦੀ ਗਲਤੀ ਨਹੀਂ ਹੈ, ਇਹਦੇ ਵਿੱਚ ਕਨਸਪੀਰੇਸੀ ਸੀ ਕਿ ਸਿੱਧੂ ਨੂੰ ਪਿੱਛੋਂ ਕਰਕੇ ਅੱਗੇ ਸੀਟ ਡਿਲੀਬਰੇਟਲੀ ਹੋ ਰਹੀ ਹੈ। ਦੂਜੀ ਗੱਲ ਮੈਂ ਅੱਜ ਵੀ ਕਹਿਣਾ ਕਹਿੰਦੀ, ਮੇਰੀ ਜਿਹੜੀ ਮੇਨ ਗੱਲ ਸੁਣੋ, ਪਾਕਿਸਤਾਨ ਆਕੂਪਾਈਡ ਕਸ਼ਮੀਰ ਭਾਰਤ ਦਾ ਹਿੱਸਾ ਹੈ, ਉੱਥੋਂ ਦਾ ਹਰ ਵਸਿੰਦਾ ਭਾਰਤ ਦਾ ਨਾਗਰਿਕ ਹੈ, ਤੇ ਮਸੂਦ ਖਾਨ ਨੂੰ ਕੈਪਟਿਵ ਰੱਖਿਆ ਪਾਕਿਸਤਾਨ ਨੇ ਉੱਥੇ। ਠੀਕ ਹੈ, ਚੰਗੀ ਬਰਾਡ, ਸ਼੍ਰੋਮਣੀ ਅਕਾਲੀ ਦਲ ਇਸ ਤੇ ਕਿ ਜਦੋਂ ਅਸੀਂ ਕਹਿੰਦੇ ਆ ਪਾਕਿਸਤਾਨ ਦਾ ਆਕੂਪਾਈਡ ਕਸ਼ਮੀਰ ਸਾਡਾ, ਫਿਰ ਸਾਡੇ ਸਿਟੀਜ਼ਨ ਨੇ ਸਾਰੇ ਉਹ ਪਹਿਲਾਂ ਜਦੋਂ ਰੂਲ ਉੱਥੇ ਪਾਕਿਸਤਾਨ ਕਰ ਰਿਹਾ ਤੇ ਇਹ ਸਾਡੇ ਗੱਲਾਂ ਹੀ ਹੈ ਕਹਿਣ ਲਈ। ਮੈਂ ਵਿਕਰਮਜੀਤ ਸਿੰਘ ਗੱਲਾਂ ਨਹੀਂ ਕਹਿਣ ਲਿਆ, ਬੋਲੋ ਦੁਬਾਰਾ, ਇਹਨਾਂ ਤੋਂ ਜਵਾਬ ਲਓ ਕਿ ਇਹ ਗੱਲਾਂ ਕਹਿਣ ਲਿਆ ਪਾਕਿਸਤਾਨ ਆਕੂਪਾਈਡ ਕਸ਼ਮੀਰ ਸਾਡਾ ਹਿੱਸਾ ਹੈ, ਦੇ ਰਿਹਾ ਦੇ ਉਹਨਾਂ ਨੇ ਆਕੂਪਾਈ ਕੀਤਾ ਸਾਡਾ ਹਿੱਸਾ, ਸਾਡੇ ਨਕਸ਼ੇ ਰੱਖੇ ਸਾਰਾ ਰੂਲ ਤੋਂ ਹੀ ਸਾਡੇ ਨਕਸ਼ੇ ਚ ਹੈ ਉਹ ਰੂਲ, ਨਕਸ਼ੇ ਤੋਂ ਪਤਾ ਕੀ ਹੈ, ਰੂਲ ਤਾਂ ਕਰ ਰਿਹਾ ਨਾ। ਅੱਛਾ ਤੁਸੀਂ ਕਹਿੰਦੇ ਵੀ ਸਾਡੇ ਨਕਸ਼ੇ, ਇਸ ਨਕਸ਼ੇ ਚ ਹੈਗਾ ਰੂਲ ਤਾਂ ਉਹ ਕਰ ਰਿਹਾ ਨਾ, ਲੋਕ ਸਸਪੈਂਡ ਹੋਏ ਨਕਸ਼ਾ ਗਲਤ ਕਰਦੇ ਉੱਤੇ, ਮੇਰੀ ਬੇਨਤੀ, ਇਹ ਨਕਸ਼ਾ ਆਬਜੈਕਟ ਕੀਤਾ ਜਾਂਦਾ ਜਦੋਂ ਪ੍ਰੋਜੈਕਟ ਕਰਦੇ ਹੋ, ਮੇਰੀ ਬੇਨਤੀ ਸੁਣ ਲਓ, ਨਕਸ਼ੇ ਚ ਅਸੀਂ ਰੱਖੀ ਰੱਖੀ ਹੈ ਪਰ ਰੂਲ ਆਕੂਪਾਈਡ ਦਾ ਮਤਲਬ ਹੈ ਵੀ ਰੂਲ ਸਾਡੇ ਸਿਟੀਜ਼ਨ ਹੈ ਉਹ, ਚਲੋ ਕੋਈ ਨਹੀਂ, ਇੱਕ ਮਿੰਟ ਗੱਲ, ਉਹਨਾਂ ਨੇ ਧੱਕੇ ਨਾਲ, ਮੈਂ ਵਿਕਰਮਜੀਤ ਸਿੰਘ ਜੀ ਦੀ ਗੱਲ ਨਾਲ 100% ਸਹਿਮਤ ਹਾਂ। ਇਹ ਹੁਣ ਇਸ ਚੀਜ਼ ਨੂੰ ਇਹਨਾਂ ਨੇ ਕਿਹਾ ਵੀ ਇਹਨਾਂ ਦੇ ਟ੍ਰੈਪ 'ਚ ਫਸ ਗਿਆ, ਅਤੇ ਸਾਨੂੰ ਕੀ ਪਤਾ ਵੀ ਅੰਦਰੋਂ ਕੀ ਗੁਪਤਗੂ ਹੋ ਰਹੀ ਆ। ਇਮਰਾਨ ਖਾਨ ਨਾਲ ਦੋਸਤੀ ਦੱਸ ਰਿਹਾ, ਜਦੋਂ ਇਮਰਾਨ ਖਾਨ ਨੂੰ ਸ਼ੌਲ ਭੇਟ ਕਰ ਰਿਹਾ ਅਤੇ ਇਮਰਾਨ ਖਾਨ ਉਹਦੇ ਨਾਲ ਹੱਥ ਵੀ ਨਹੀਂ ਮਿਲਾਇਆ, ਤੁਸੀਂ ਅੰਦਾਜ਼ਾ ਲਾਓ ਕਿ ਕਿਸ ਕਿਸਮ ਦੀ ਹੈ। ਜੇ ਤੁਸੀਂ ਸਾਰੀਆਂ ਵੀਡੀਓ ਨੂੰ ਦੇਖੋ, ਇਮਰਾਨ ਖਾਨ ਨੇ ਖੱਬੇ ਹੱਥ ਖੜੇ ਜਿਹੜੇ ਬੰਦੇ ਆ ਉਹਦੇ ਨਾਲ ਜੱਫੀ ਪਾ ਰਹੀ ਆ, ਉਧਰ ਤੋਂ ਸ਼ੌਲ ਲਿਆ ਤੇ ਉਹਦੇ ਤੋਂ ਅੱਗੋਂ ਦੀ ਹੋ ਕੇ ਤੀਜੇ ਬੰਦੇ ਨਾਲ ਹੱਥ ਮਿਲਾਇਆ, ਇਹਦੇ ਨਾਲ ਤਾਂ ਹੱਥ ਤੱਕ ਵੀ ਨਹੀਂ ਮਿਲਾਇਆ ਜੱਫੀ ਪਾਈ, ਸਾਹਮਣੇ ਆ ਨਾ। ਇਸ ਕਰਕੇ ਮੇਰੀ ਬੇਨਤੀ ਹੈਗੀ ਹੈ ਇਸ ਗੱਲ ਦੀ ਕਿ ਇਹ ਗੱਲਾਂ ਜਿਹੜੀਆਂ ਹੈਗੀਆਂ ਇਹ ਇਹ ਪੰਜਾਬ ਮੀਡੀਆ ਨੇ ਚੁੱਕੀਆਂ, ਔਰ ਪੰਜਾਬ ਦੇ ਉਹਨਾਂ ਮਾਵਾਂ ਦੇ ਜਿਨ੍ਹਾਂ ਦੇ ਪੁੱਤ ਗਏ ਆ ਉਹਨਾਂ ਦਾ ਦਰਦ ਜਿਹੜਾ ਸੀ ਉਹ ਬਾਹਰ ਆਇਆ। ਇੱਕ ਜਿਹੜੀ ਦੋ ਗੱਲਾਂ ਕਹੀਆਂ, ਆਉਣ ਵਾਲੇ ਸਮੇਂ ਦੇ ਵਿੱਚ ਲਾਂਘੇ ਵਾਲੀ ਗੱਲ ਦਾ ਪਤਾ ਲੱਗ ਜੂ, ਕਿਉਂਕਿ ਹਿੰਦੁਸਤਾਨ ਦੀ ਸਰਕਾਰ ਦੀ ਪਾਕਿਸਤਾਨ ਦੀ ਸਰਕਾਰ ਨਾਲ ਪਹਿਲਾਂ ਹੀ ਗੱਲ ਚੱਲੀ ਜਾਂਦੀ ਸੀ ਰਸਤੇ ਦੀ, ਉਹ ਕਿਸ ਲੈਵਲ ਤੇ 300 ਕਰੋੜ ਰੁਪਏ ਦੇਣ ਦੀ ਗੱਲ ਸੀ, ਇਹ ਨਾ ਕਿ ਉਹਨੇ ਤੁਸੀਂ ਦਵਾਇਆ ਲਾਂਗਾ, ਤੁਸੀਂ ਚੁੱਪ ਕਰ ਜਾਓਗੇ ਹੁਣ, ਇਹ ਨਾ ਕਿ ਉਹਦਾ ਸਿੱਧੂ ਦਵਾਇਆ ਜਿਹਨੂੰ ਤੁਸੀਂ ਅਫੀਸ਼ਲੀ ਭੇਜ ਨਹੀਂ ਸਕੇ, 10 ਸਾਲ ਨਾਲ ਗੱਲ ਕਰੀ ਜਾਓ ਤੁਸੀਂ, 10 ਸਾਲ ਨਾਲ ਦਵਾਇਆ, ਤੁਹਾਡਾ ਰਾਜ ਰਿਹਾ ਉਹਦੇ ਨਾਲ, ਆਈ ਸੀ ਉਹਨਾਂ ਦਾ, ਇਹਦਾ ਮਤਲਬ ਸਿੱਧੂ ਨੂੰ ਦਿੱਤਾ, ਇਹਦਾ ਮਤਲਬ ISI ਨੇ ਕੋਈ ਗੰਢੇ ਹੋਣਾ ਫਿਰ ਫੇਰ ਹੀ ਦੇ ਸਕਦੇ ਆ, ਵਰਨਾ ਸਿੱਧੂ ਦਾ ਕੀ ਹੈ ਉੱਥੇ, ਐਵੇਂ ਮਰੀ ਜਾਂਦੇ ਗੱਲ, ਟੇਕ ਕ੍ਰੈਡਿਟ ਮੇਰੀ, ਅਸੀਂ ਕ੍ਰੈਡਿਟ ਨਹੀਂ ਲੈਂਦੇ, ਕ੍ਰੈਡਿਟ ਲੈਣਗੇ ਰਿਕਾਰਡ ਤੇ ਜਦੋਂ ਬੋਲੂਗਾ ਕਿਹੜੇ ਵੇਲੇ ਕੀ ਹੋਇਆ, ਐਵੇਂ ਤੁਹਾਡੇ ਸਿੱਧੂ ਦੇ। ਮੈਨੂੰ ਇੱਕ ਗੱਲ ਦੱਸੋ, ਇਮਰਾਨ ਖਾਨ ਪ੍ਰਧਾਨ ਮੰਤਰੀ ਹੈ, ਇਹ ਡਿਸੀਜਨ ਇਮਰਾਨ ਖਾਨ ਨੇ ਲੈਣਾ ਕਿ ਬਾਜਵੇ ਨੇ ਲੈਣਾ ਪਹਿਲਾਂ? ਤੁਸੀਂ ਸਾਰੇ ਕਹਿੰਦੇ ਹੋ ਕਿ ਫੌਜ ਚਲਾ ਰਹੀ ਹੈ ਪਾਕਿਸਤਾਨ ਨੂੰ, ਹੁਣ ਕਹਿ ਰਹੇ ਫੈਸਲਾ ਇਮਰਾਨ ਖਾਨ ਨੇ ਲੈਣਾ, ਦੋ ਗੱਲਾਂ ਹੈ ਜੀ, ਉਹਦਾ ਦੋਸਤ ਸਮਝਦਾ ਇਮਰਾਨ ਖਾਨ ਦਾ, ਤੇ ਕੀ ਇਮਰਾਨ ਖਾਨ ਨੂੰ ਉਹ ਥੱਲੇ ਲਾਉਣ ਵਾਸਤੇ ਗਿਆ ਸੀ? ਜਦੋਂ ਪ੍ਰਧਾਨ ਮੰਤਰੀ ਬਣ ਗਿਆ ਆਫਟਰਲ ਭਾਵੇਂ ਫੌਜ ਚਲਾ ਰਹੀ ਹੈ, ਪਰ ਜਿਹੜੀ ਡਿਸੀਜਨ ਹੈ ਉਹ ਪ੍ਰਾਈਮ ਮਿਨਿਸਟਰ ਨੇ ਲੈਣਾ ਆਫੀਸ਼ਲੀ, ਫਿਰ ਵੀ ਐਗਜੈਕਟਿਵ ਤੌਰ ਤੇ ਇਸ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰੋ। ਆਪਾਂ ਚਲਾਉਣਾ ਅੱਤਵਾਦ ਚਲਾ ਰਿਹਾ LOC ਦੇ ਉੱਤੇ ਪੀਸ ਕੇ, ਕੱਲ ਤਾਂ ਕੱਲ ਇੱਕ ਸਾਡੇ ਉਰੀ ਸੈਕਟਰ ਦੇ ਵਿੱਚ ਜਵਾਨ ਸ਼ਹੀਦ ਹੋਇਆ, ਅੱਜ ਫੇਰ ਹੋ ਗਿਆ, ਇਹ ਕਿਹੜੇ ਪੀਸ ਦੀ ਗੱਲ ਕਰਕੇ ਆ? ਉਸ ਤੋਂ ਬਾਅਦ ਯਾਰ ਜੀ ਚਾਹ ਸੁਣ ਲਓ ਯਾਰ, ਗਾਂਧੀ ਜੀ ਨੇ ਚੁੱਕੀ ਨਹੀਂ ਸਾਹਿਬ, ਤੁਸੀਂ ਸਿਆਣੇ ਬਣੇ ਹੋ, ਗੱਲ ਮੇਰੀ ਇੱਕ ਮਿੰਟ, ਮੈਂ ਤੁਹਾਡੇ ਇੱਕ ਮਿੰਟ ਬੋਲੇ ਬ੍ਰਾਡ ਸਾਹਿਬ,
ਜਿਹੜਾ ਪੀਸ ਹੈ ਉਹਦਾ ਸਬੂਤ ਤਾਂ ਮਿਲੀ ਜਾਂਦਾ ਇੱਕ ਕੱਲ ਸ਼ਹੀਦ ਕਰਤਾ ਇੱਕ ਅੱਜ ਕਰਤਾ ਤੇ ਗਾਂ ਪਤਾ ਨਹੀਂ ਹਲੇ ਕੀ ਕਰਨਾ ਤੇ ਜਿਹੜਾ ਲਾਂਘੇ ਵਾਲੀ ਗੱਲ ਹੈ ਉਹਦੀ ਅਸਲੀਤ ਚਾਰਾਂ ਦਿਨਾਂ ਨੂੰ ਸਾਹਮਣੇ ਆ ਜਾਊਗੀ ਕੋਈ ਨਵੀਂ ਗੱਲ ਨਹੀਂ ਹੈ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਇਸ ਕਰਕੇ ਸਿੱਧੂ ਸਾਹਿਬ ਨੇ ਇੱਕ ਪੱਤਾ ਖੇਡਿਆ ਸਾਡੇ ਸਿੱਖਾਂ ਦੀਆਂ ਭਾਵਨਾਵਾਂ ਦੇ ਨਾਲ ਆਪਦੇ ਹੱਕ ਦੇ ਵਿੱਚ ਕਰਨ ਲਈ ਜਦੋਂ ਪਤਾ ਲੱਗਿਆ ਕਿ ਮੇਰੀ ਇੰਨੀ ਵਿਰੋਧਤਾ ਜੱਫੀ ਦੀ ਹੋ ਰਹੀ ਹੈ ਪਰ ਇਹ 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 ਦੇਖੋ ਜੇ ਸਾਰੇ ਦੀ ਸਾਰੇ ਜਿਹੜੇ ਵੀ ਲੋਕ ਹੈ ਇਹ ਵੱਖਰੀ ਗੱਲ ਹੈ ਕਿ ਆਮ ਆਦਮੀ ਪਾਰਟੀ ਨੂੰ ਹਲੇ ਵੀ ਸਿੱਧੂ ਸਾਹਿਬ ਨਾਲ ਮੋਹ ਹੈ ਇੱਕ ਖਿੱਤੇ ਨੂੰ ਲੀਡਰ ਬਣਾਉਣ ਦਾ ਜ਼ਿਆਦਾ ਚਾਅ ਉਹਨੂੰ ਤਾਂ ਕਰਕੇ ਉਹਦੀ ਪਿੱਠ ਥਪਥ ਪਾਈ ਜਾਂਦੇ ਆ ਪਰ ਜੇ ਅਸਲੀਅਤ ਵੇਖੋ ਤਾਂ ਮੈਨੂੰ ਲੱਗਦਾ ਕਿ ਜਿਹੜਾ ਉਹਨਾਂ ਦੇ ਵਰਦੀ ਦੇ ਵਿੱਚ ਜਨਰਲ ਸੀ ਔਰ ਪਤਾ ਹੈ ਕਿ ISI ਜਿਹੜੀ ਹੈ ਉਹਨਾਂ ਨੂੰ ਸਾਰੇ ਚਲਾਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਸਧਾਰਨ ਬੰਦਾ ਵੀ ਸੋਚ ਨਹੀਂ ਸਕਦਾ ਕਿ ਉਹਨੂੰ ਕੋਈ ਜੱਫੀ ਪਾਵੇ ਗਰੇਵਾਲ ਸਾਹਿਬ ਗਰੇਵਾਲ ਸਾਹਿਬ ਸਰ ਉਸ ਤੋਂ ਇੱਕ ਮੈਂ ਸਵਾਲ ਕਰਨਾ ਤੁਸੀਂ ਗਰੇਵਾਲ ਉਹ ਵੀ ਵਿੱਚ ਐਡ ਕਰ ਦਿਓ ਮੇਰੇ ਅੱਗੇ ਬਾਹਰ ਨਾ ਕਰੋ ਸੌਰੀ ਬੋਲੋ ਤੇ ਜਿਹੜਾ ਇੱਕ ਸਵਾਲ ਹੈਗਾ ਵੀ ਇਹ ਮਤਲਬ ਨਾ ਦੋਗਲਾਪਣ ਮੈਂ ਜਿੱਦਾਂ ਗੱਲ ਕਰਦਾ ਵਾਂ ਇੱਕ ਬੰਨੇ ਜਿਹੜਾ ਹਿੰਦੁਸਤਾਨ ਦਾ ਸੁਰੱਖਿਆ ਸਲਾਹਕਾਰ ਹੈਗਾ ਚਾਈਨਾ ਸਾਡੇ ਕਿੰਨੇ ਅੰਦਰ ਤੱਕ ਆ ਗਿਆ ਤੇ ਬੈਂਕਾਕ ਦੇ ਵਿੱਚ ਉਹਨਾਂ ਨਾਲ ਫਿਰ ਵੀ ਗੱਲਬਾਤ ਕਰ ਰਹੇ ਹਾਂ ਈਵਨ ਪਾਕਿਸਤਾਨ ਜਿਹੜਾ ਦੂਸਰਾ ਹੈਗਾ ਉਹਨਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ ਉਹਦੇ ਉੱਤੇ ਫਿਰ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਲੇਕਿਨ ਜਦੋਂ ਜਿਹੜਾ ਹੈਗਾ ਨਹੀਂ ਸਰ ਮੈਂ ਗਰੇਵਾਲ ਤੋਂ ਜਵਾਬ ਲਾਂ ਤੇ ਜਦੋਂ ਯਾਨੀ ਕਿ ਜੇ ਅੱਜ ਉੱਥੇ ਯਾਨੀ ਕਿ ਸਿੱਧੂ ਚਾਹ ਹਾਲਾਂਕਿ ਅਸੀਂ ਕੋਈ ਸਿੱਧੂ ਦੇ ਸਪੋਕਸਪਰਸਨ ਨਹੀਂ ਹੈਗੇ ਆ ਪਰ ਜੇ ਹੁਣ ਸਿੱਧੂ ਨੇ ਇੱਕ ਇੱਦਾਂ ਦਾ ਨਿਸ਼ਾ ਉਹਦਾ ਦੋਸਤ ਨੇ ਉੱਥੇ ਬੁਲਾ ਲਿਆ ਹੋ ਸਕਦਾ ਕਰੋ ਇੱਦਾਂ ਦਾ ਮਾਹੌਲ ਬਣ ਜਾਂਦਾ ਹੈਗਾ ਠੀਕ ਠੀਕ ਉਸ ਤੇ ਇਹਨਾਂ ਨੂੰ ਪ੍ਰੋਬਲਮ ਠੀਕ ਹੈ ਹਰਜੀਤ ਗਰੇਵਾਲ ਤੁਸੀਂ ਚਾਹੁੰਦੇ ਹੋ ਪਾਕਿਸਤਾਨ ਨਾਲ ਟਾਕਸ ਹੋਵੇ ਪਹਿਲੀ ਗੱਲ ਤਾਂ ਮੈਂ ਇੱਕ ਚੀਜ਼ ਤੁਹਾਨੂੰ ਦੱਸ ਦਿਆਂ ਇਸ ਗੱਲ ਤੋਂ ਸਾਬਤ ਹੁੰਦਾ ਜਿਹੜਾ ਆਮ ਆਦਮੀ ਪਾਰਟੀ ਨੇ ਸਟੈਂਡ ਲਿਆ ਇਹ ਸਿੱਧੂ ਦੀ ਮਦਦ ਕਰਕੇ ਇਹ ਕੈਪਟਨ ਅਮਰਿੰਦਰ ਦੀ ਸਰਕਾਰ ਨੂੰ ਗਿਰਾਉਣਾ ਚਾਹੁੰਦੇ ਨੇ ਅਸਲੀ ਗੱਲ ਇਹ ਆ ਸਿੱਧੂ ਸਾਹਿਬ ਨਾਲ ਬੰਦੇ ਕਿੰਨੇ ਹੈਗੇ ਜਿਹੜੇ ਨਾਲ ਜਾ ਰਹੇ ਆਮ ਆਦਮੀ ਪਾਰਟੀ ਇਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਬੰਦੇ ਜਾ ਰਹੇ ਆ ਜਾਂ ਨਹੀਂ ਜਾ ਰਹੇ ਇਹ ਸ਼ਰਾਰਤੀ ਲੋਕ ਨੇ ਆਮ ਆਦਮੀ ਵਾਲੇ ਇਸ ਕਰਕੇ ਇਹ ਕਰਦੇ ਨੇ ਔਰ ਪਾਕਿਸਤਾਨ ਦੇ ਅੰਦਰ ਵੀ ਕੇਜਰੀਵਾਲ ਜਦੋਂ ਮੁੱਖ ਮੰਤਰੀ ਬਣਿਆ ਅਤੇ ਉਹਨਾਂ ਨੇ ਬਹੁਤ ਖੁਸ਼ੀਆਂ ਮਨਾਈਆਂ ਸੀ ਕਿਉਂਕਿ ਇਹਨਾਂ ਦੀ ਭਾਸ਼ਾ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਜਿਹੜਾ ਉਹ ਦੇਸ਼ ਦੇ ਨਾਲ ਮਿਲਦਾ ਜੁਲਦਾ ਤੁਸੀਂ ਚਾਹੁੰਦੇ ਹੋ ਪਾਕਿਸਤਾਨ ਨਾਲ ਗੱਲਬਾਤ ਹੋਵੇ ਪਾਕਿਸਤਾਨ ਨਾਲ ਗੱਲਬਾਤ ਅੱਗੇ ਤੁਰੇ ਜਾਣਾ ਗੱਲਬਾਤ ਤਾਂ ਦੇਖੋ ਸਾਰਿਆਂ ਨਾਲ ਕਰਨੀ ਪੈਂਦੀ ਹੈ ਮਨਮੋਹਨ ਸਿੰਘ ਜੀ ਦੀ ਸਰਕਾਰ ਸੀ ਉਹ ਵੀ ਕਰਦੀ ਰਹੀ ਉਸ ਵੇਲੇ ਹਾਲਾਤ ਜ਼ਿਆਦਾ ਖਰਾਬ ਰਹੇ ਔਰ ਅੱਜ ਵੀ ਜਿਹੜਾ ਹੈਗਾ ਗੱਲਬਾਤ ਕਰਨੀ ਚਾਹੀਦੀ ਹੈ ਔਰ ਗੱਲਬਾਤ ਸਾਰਿਆਂ ਨਾਲ ਕਰਨੀ ਪੈਂਦੀ ਹੈ ਅੱਜ ਉਹ ਇਸ ਤਰ੍ਹਾਂ ਦੀ ਸਥਿਤੀ ਨਹੀਂ ਰਹੀ ਦੁਨੀਆ ਦੀ ਕਿ ਕੋਈ ਕਿਸੇ ਨੂੰ ਜ਼ਿਆਦਾ ਅੱਖਾਂ ਦਿਖਾ ਦੇਵੇ ਔਰ ਮਗਰ ਅਸੀਂ ਸਾਡੇ ਕੰਟਰੀ ਦੀਆਂ ਸਰਹੱਦਾਂ ਨਾਲ ਕੋਈ ਸਮਝੌਤਾ ਨਹੀਂ ਕਰ ਸਕਦੇ ਕਾਂਗਰਸ ਦੇ ਟਾਈਮ ਤੇ ਇਹ ਗੱਲ ਚੱਲ ਪਈ ਸੀ ਕਿ ਲੈ ਦੇ ਕੇ ਗੱਲ ਕਰ ਲਓ ਲੈ ਦੇ ਕੇ ਉਹ ਉਹਨਾਂ ਗੱਲਾਂ ਨੂੰ ਲੋਕ ਭੁੱਲ ਜਾਂਦੇ ਆ ਇੱਕ ਹੋਰ ਛੋਟਾ ਬ੍ਰੇਕ ਲੈ ਬ੍ਰੇਕ ਤੋਂ ਵਾਪਸ ਆਵਾਂਗੇ ਕੀ ਨਵਜੋਤ ਸਿੰਘ ਸਿੱਧੂ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋ ਜਾਣਾ ਚਾਹੀਦਾ ਬ੍ਰੇਕ ਤੋਂ ਬਾਅਦ ਆ ਕੇ ਇਹ ਸਵਾਲ ਪੁੱਛਣਾ ਜ਼ਰੂਰ ਹੈ ਨਵਜੋਤ ਸਿੰਘ ਸਿੱਧੂ ਦੀ ਪਾਕਿਸਤਾਨ ਫੌਜ ਮੁਖੀ ਨੂੰ ਪਾਈ ਜੱਫੀ ਤੇ ਸਿਆਸੀ ਧਿਰਾਂ ਨੇ ਹਥਿਆਰ ਕਿਉਂ ਚੁੱਕੇ ਵਿਕਰਮਜੀਤ ਦੋ ਸਵਾਲ ਹੈਗੇ ਮੇਰੇ ਇੱਕ ਤਾਂ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋ ਜਾਣਾ ਚਾਹੀਦਾ ਇਹ ਦੂਜਾ ਸਵਾਲ ਇਹ ਹੈਗਾ ਕਿ ਕੇਂਦਰ ਸਰਕਾਰ ਆ ਜਿਹੜੀ ਉਹ ਪਾਕਿਸਤਾਨ ਨਾਲ ਟਾਕਸ ਕਿਸ ਲੈਵਲ 'ਤੇ ਚਾਹੁੰਦੀ ਹੈ ਕਿਉਂਕਿ ਰੋਜ਼ ਡਲਮੈਂਟ ਆ ਰਹੀਆਂ ਇਸ ਮੁੱਦੇ 'ਤੇ ਦੇਖੋ ਇਹ ਤਾਂ ਕੋਰਟ ਡਿਸਾਈਡ ਕਰੇਗਾ ਕਿ ਨੈਸ਼ਨਲ ਐਂਟੀਸੈਡੀਸ਼ਨ ਦਾ ਕੇਸ ਨਵਜੋਤ ਸਿੱਧੂ ਦੇ ਖਿਲਾਫ ਬਣਦਾ ਕਿ ਨਹੀਂ ਪਰ ਇਹ ਮੈਂ ਦੇਖਿਆ ਕਿ ਇੱਕ ਆਦਤ ਬਣ ਗਈ ਹੈ ਇਸ ਦੇਸ਼ ਵਿੱਚ ਕਿ ਜੋ ਵੀ ਇਹਨਾਂ ਦੀ ਹਿੰਦੂਤਵ ਆਈਡੀਓਲੋਜੀ ਵਿੱਚ ਫਿੱਟ ਨਹੀਂ ਕਰਦਾ ਉਹਨੂੰ ਇਹ ਦੇਸ਼ ਧਰੋਹੀ ਬਣਾ ਕੇ ਉੱਤੇ ਕੇਸ ਇਹਨਾਂ ਦੇ ਆਪਣੇ ਬੰਦੇ ਫਾਈਲ ਕਰਨ ਲੱਗ ਜਾਂਦੇ ਔਰ ਇੱਕ ਬੜਾ ਵੱਡਾ ਪ੍ਰੋਪਾਗੈਂਡਾ ਥਰੂ ਸੈਕਸ਼ਨ ਆਫ ਦਾ ਮੀਡੀਆ ਜਨਰੇਟ ਕਰ ਦਿੰਦੇ ਨੇ ਸੋ ਆਈ ਥਿੰਕ ਇਹਨਾਂ ਨੂੰ ਆਪਣੇ ਰਹਿਣ ਤੋਂ ਜੋ ਇਹਨਾਂ ਨੇ ਇਟਸ ਅ ਫਰੀਡਮ ਟੂ ਫਾਈਲ ਕੇਸਿਸ ਜੋ ਇਹ ਕਰਨਾ ਚਾਹੁੰਦੇ ਕਿ ਉਹ ਕੋਰਟ ਡਿਸਾਈਡ ਕਰੇਗਾ ਕਿ ਸੈਡੇਸ਼ਨ ਦਾ ਕੇਸ ਬਣਦਾ ਕਿ ਨਹੀਂ ਸੋ ਦੈਟ ਇਜ਼ ਪੁਆਇੰਟ ਵਨ ਸੈਕੰਡਲੀ ਜਿਹੜੀ ਵੱਡੀ ਡਿਵੈਲਪਮੈਂਟ ਇੰਡੀਆ ਪਾਕ ਰਿਲੇਸ਼ਨ ਵਿੱਚ ਇਹ ਹੋਈ ਹੈ ਕਿ ਪਾਕਿਸਤਾਨ ਦੇ ਫੋਰਨ ਮਿਨਿਸਟਰ ਮਿਸਟਰ ਖੁਰੇਸ਼ੀ ਦੀ ਸਟੇਟਮੈਂਟ ਆਈ ਹੈ ਕਿ ਮੋਦੀ ਜੀ ਨੇ ਲੈਟਰ ਲਿਖੀ ਹੈ ਇਮਰਾਨ ਖਾਨ ਨੂੰ ਚਿੱਠਾ ਲਿਖਿਆ ਉਹਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਮੈਂ ਟਾਕਸ ਚਾਹੁੰਦਾ ਪਾਕਿਸਤਾਨ ਨਾਲ ਉਹਦਾ ਰਿਐਕਸ਼ਨ ਇਮੀਡੀਏਟਲੀ ਗਵਰਨਮੈਂਟ ਆਫ ਇੰਡੀਆ ਦਾ ਓਫਿਸ਼ਲੀ ਨਹੀਂ ਆਇਆ ਉਹਨਾਂ ਨੇ ਸੋਰਸਿਸ ਦੇ ਥਰੂ ਜਰਨਲਿਸਟ ਦੇ ਥਰੂ ਅਗੇਨ ਪਾਇਆ ਕਿ ਅਸੀਂ ਟਾਕਸ ਨਹੀਂ ਚਾਹੁੰਦੇ ਡਾਇਰੈਕਟਲੀ ਨਹੀਂ ਕਿਹਾ ਅਸੀਂ ਚਾਹੁੰਦੇ ਕੰਸਟਰਕਟਿਵ ਐਂਡ ਮੀਨਿੰਗਫੁਲ ਇੰਗੇਜਮੈਂਟ ਵਿਦ ਪਾਕਿਸਤਾਨ ਵੀ ਵਾਂਟ ਟੂ ਕੀਪ ਇੰਗੇਜ ਵਿਦ ਪਾਕਿਸਤਾਨ ਨਾ ਇਹ ਥੋੜ੍ਹਾ ਜਿਹਾ ਐਂਬਿਗੂਅਸ ਲੈਂਗੁਏਜ ਹੈ ਬਟ ਇਹਦੀ ਇੰਟਰਪ੍ਰੀਟੇਸ਼ਨ ਇਹ ਵੀ ਹੋ ਸਕਦੀ ਹੈ ਕਿ ਮੋਦੀ ਸਰਕਾਰ ਟਾਕਸ ਚਾਹੁੰਦੀ ਹੈ ਇਹ ਵੀ ਹੋ ਸਕਦੀ ਹੈ ਕਿ ਜਿਸ ਤਰ੍ਹਾਂ ਬੈਕ ਚੈਨਲ ਟਾਕਸ ਚੱਲ ਰਹੀਆਂ ਨੇ NSS ਦੀ ਟਾਕਸ ਚੱਲ ਰਹੀਆਂ ਨੇ ਜਾਂ ਮੋਦੀ ਦੀ ਕਦੇ ਕਦੇ ਫੋਨ ਕਾਲ ਹੋ ਜਾਂਦਾ ਉਹ ਉਸ ਲੈਵਲ 'ਤੇ ਬਟ ਤੁਸੀਂ ਆਈ ਥਿੰਕ ਅਗਰ ਅਸੀਂ ਓਵਰਆਲ ਲਾਰਜਰ ਪਿਕਚਰ ਨਹੀਂ ਅੰਡਰਸਟੈਂਡ ਕਰਾਂਗੇ ਇੰਡੋ ਪਾਕ ਰਿਲੇਸ਼ਨ ਵਿਦ ਵੀ ਵਿਲ ਬੀ ਫੇਲਿੰਗ ਇਨ ਆਰ ਅੰਡਰਸਟੈਂਡਿੰਗ ਲਾਰਜਰ ਪਿਕਚਰ ਆ ਰਹੀ ਹੈ ਚਾਈਨਾ ਔਰ ਰਸ਼ੀਆ ਦੀ ਇੰਟਰਵੈਂਸ਼ਨ ਚਾਈਨਾ ਦੇ ਅੰਬੈਸਡਰ ਕੁਛ ਦਿਨ ਪਹਿਲੇ ਹੀ ਪੰਜਾਬ ਦਾ ਦੌਰਾ ਕਰ
असी इंडो पाक पीस चाहते हैं। चाइना आ भी स्टेटमेंट कह रही है कि चाइना इंडिया और पाकिस्तान को हेल्प कर सकती है ट्राईलैटरल डायलॉग के अपने डिस्प्यूट सॉर्ट आउट कर दो। चाइना आज बहुत प्रेशर एग्जर्ट कर रहा ऑन इंडिया एंड पाकिस्तान कि तुसी अपने डिफरेंसेस नू रिजॉल्व करके रीजनल पीस एंड स्टेबिलिटी लियाओ, क्योंकि चाइना दे इकोनॉमिक प्रोजेक्ट्स जिहड़े ने थ्रू अफगानिस्तान एंड थ्रू सेंट्रल जिहड़ा पाक कोरिडोर जा रहा बड़ा $52 बिलियन का, वह डिपेंडेंट है ऑन रीजनल पीस एंड स्टेबिलिटी। सो बिहाइंड द सीन्स पाकिस्तान ते भी प्रेशर है और इंडिया ते भी प्रेशर है। तुसी एक पॉइंट नोट करो कि पिछले हफ्ते डायरेक्टर्स जनरल ऑफ मिलिट्री ऑपरेशन इंडिया पाकिस्तान की हॉटलाइन पर गल हुई है, उदे विच पाकिस्तान DGMO ने इंडियन DGMO नूं अशोर किया है कि मैं LOC ते जिहड़े होस्टाइल एलीमेंट्स ने उन्होंने मैं कंट्रोल विच रखांगा। तो इहदा और टेलीफोन कॉल DGMO पाकिस्तान ने की। सो इहदा मतलब है कि बिहाइंड द सीन्स बहुत वड्डे देशों का प्रेशर आ रहा इंडिया और पाकिस्तान नूं कि अपने तुसी डिस्प्यूट रिजॉल्व करो, अमन शांति लियाओ। और चाइना एंबैसडर का एक ही मतलब सीगा कि तुसी पाकिस्तान और पंजाब पाकिस्तान और पंजाब इंडिया पंजाब का ट्रेड रूट ओपन करो, पीपल टू पीपल कॉन्टैक्ट खोलो, सो दैट पूरे रीजन विच इकोनॉमिक इंटीग्रेशन। ठीक है हरजीत सिंह गरेवाल, न्यूज़ सिद्धू के मसले विच असी असल मुद्दे ना भुल जाइए, ये गल विक्रम जी थरा ने कही है। तुसी ते चाहुंदे हो टॉक्स होवे, गलबात चल रही है, मेरी गल ते सुन लो। भारत सरकार की मोदी जी की सरकार की सीधी सीधी पॉलिसी है कि आतंकवाद और गलबात नाल नाल नहीं चल सकते। पाकिस्तान नूं इह कहा उन्होंने कि अपने आतंकवाद की जिहड़ी गतिविधियां ने अपनी धरती तो बंद करवाओ और अगे गलबात पीस दे लई करो, तद ही तो मसले हल होंगे, इस तो बिना मसले हल नहीं हो सकते। सरकार ने साफ साडी विदेश मंत्री ने भी कह दिता, उस तो बाद उन्होंने बोलिया हैगा कि असी आतंकवाद के नाल नाल गलबात नहीं चला सकते, यही उन्होंने कहा जा रहा है सरकार नूं। यही दहशतगर्दी तो हजे भी रुकी नहीं, असीं तां गलबात लई गलबात लई तैयार बैठे हैं। नहीं नहीं, हुण 15 अगस्त नूं भाषण दिता मोदी साहब ने कहा भी गल ते गोली कट्ठी नहीं चलूगी। हाँ बिल्कुल कहा, हुण भी यही है, अज भी यही नीति है। पर जे वो तैयार होणगे और वो करनगे उस तरह का हालात पैदा करनगे तो यह गलबात होएगी। नील गर्ग साहब तुसीं की चाहुंदे हुण इस मुद्दे ते कैप्टन अमरिंदर सिंह की जवाब देण? देखो कैप्टन अमरिंदर सिंह नूं तां बेसिकली इहदे ते कमेंट करन दा कोई अधिकार ही नहीं, उन्होंने एक ऐसी पत्रकार नूं आपदे घरे रख्या होया जिहड़ी कि सुरक्षा दे उत्ते पत्रकारता करदी आ और CM ऑफिस दे ऑफिस दे विच जिहड़े रख्या। तुसीं इस एजेंडे नूं इक किधर लैके आए हो? नहीं मैं तुहानूं इह कह रहा वी जे सपोज करो कि तुसीं लोक इंसाफ पार्टी दी लाइन नूं टो कर रहे हो। नहीं आम आदमी पार्टी दी लाइन है। नहीं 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 मैं इह गल कह रहा वी हाथी दे दंद खाण नूं दिखाण नूं होर नहीं होणे चाहीदे, वी जदों गल करदे हो गल सारिआं ते लागू हुंदी आ। जे सपोज करो उहदा पाकिस्तान दे विच के जफ्फी पाया ओह जाने के गलत हैगा तो यह भी तो ठीक नहीं हैगा। दूसरे बंदे जिहड़ियां गरेवाल साहब ने आख्या ये गल्लां सिर्फ गल्लां करन वास्ते हैगियां ने, ये सिर्फ गल्लां करदे आ टीवी दे उत्ते जां गोदी मीडिया दे विच प्रोपेगेट करदे आ। असल दे विच जदों याद करो जदों मोदी साहब ने 2014 दे विच जिहड़ियां तकरीरां हुंदियां सी बहुत सारियां वीडियो मिल जाणगियां कि जे एक सिर साडा वढ के लै के जाएगा असीं 10 सिर वढ के लै के आवांगे, हुण तां किन्ने क सिर वढ के लै गए। हरदीप सिंह गंगरा तुहानूं लगदा बेवजह दी सियासत हो रही है? देखो बिना वजह तो सियासत हो रही है। जो तुहानूं याद होणा जिमी कार्टर अमरीका दे प्रधान चुने गए सी, उहनां दे इक परसनल दोस्त बचपन के सुनील दत्त साहब, उन्होंने सुनील दत्त साहब परसनली बुलाया सी उत्थे आपदी सौ चक्सरां में, तो गए भी सी सुनील दत्त साहब उदों और जिमी कार्टर जदों इत्थे आए उन्होंने इत्थे मेरे ख्याल पिंड भी गए। फिर कैप्टन साहब कह देंदे ना मैं कोई कमेंट नहीं करना चाहुंदा, जिहड़ी श्वेत जे बेवजह सियासत हो रही है हरदीप सिंह गिंगरा ते कैप्टन साहब कह देंदे मैं इससे कोई कमेंट नहीं करना चाहुंदा, ओह निजी तौर असीं न्यूज़ सिद्धू दा हरदीप सिंह गिंगरा हरदीप सिंह मुख्यमंत्री साहब गल कह सकदे सी कि नहीं कह सकदे सी कि मुख्यमंत्री साहब नूं वी लगदा है कि इस मुद्दे ते सियासत होनी चाहीदी है? पहला मैनूं जवाब देण दिओ, जिहड़ा BJP ਦੇ ਪ੍ਰਧਾਨ ਨੇ ਆਖਿਆ ਕਿ ਪੈੜੇ ਪੈੜੇ ਯਾਰ ਮੇਰੀ ਫੱਤੋ ਦੇ, ਨਾ ਤਾਂ ਬਾਜਵਾ ਸਿੱਧੂ ਦਾ ਯਾਰ ਹੈ ਤੇ ਨਾ ਹੀ ਸਿੱਧੂ ਸ਼ਵੈਦ ਸਾਹਿਬ ਦੀ ਫੱਤੋ ਹੈ। ਹੁੰਦੀ ਸੀ ਕਿਤੇ ਫੱਤੋ ਸਿੱਧੂ ਸ਼ਵੈਦ ਸਾਹਿਬ ਦੀ, ਅੱਜ ਕੱਲ੍ਹ ਨਹੀਂ ਹੈ। ਇਸ ਕਰਕੇ ਸ਼ਵੈਦ ਸਾਹਿਬ ਨੂੰ ਪਤਾ ਹੋਣਾ ਚਾਹੀਦਾ ਕਿ ਇਹੋ ਜਿਹੀ ਗੱਲ ਟੀਵੀ ਤੇ ਕਰਨ ਤੋਂ ਪਹਿਲਾਂ ਮਾੜਾ ਮੋੜ ਸੋਚਣਾ ਚਾਹੀਦਾ ਕਿਸੇ ਬੜੀ ਵੱਡੀ ਪਾਰਟੀ ਦੇ ਉਹ ਪ੍ਰਧਾਨ ਹੈਗੇ ਆ। ਦੂਜੀ ਗੱਲ ਜਿਹੜੀ ਤੁਸੀਂ ਕਰਦੇ ਹੋ, ਮੈਂ ਤੁਹਾਨੂੰ ਅੱਗੇ ਵੀ ਆਖਿਆ ਹੈਗਾ ਕਿ ਮਿਲਟਰੀ ਪ੍ਰੋਟੋਕਾਲ ਜਿਹੜਾ ਹੈ ਉਹ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਜ਼ਿਆਦਾ ਪਤਾ ਹੈ ਸਿੱਧੂ ਨਾਲੋਂ, ਚਾਹੇ ਤੁਸੀਂ ਮੰਨੋ ਚਾਹੇ ਨਾ ਮੰਨੋ, ਤੁਹਾਡਾ ਉਛਾਲਿਆ ਹੋਇਆ ਟੌਪਿਕ ਹੈ ਇਹ। ਲੇਕਿਨ ਮਿਲਟਰੀ ਪ੍ਰੋਟੋਕਾਲ ਜਿਹੜਾ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਮਿਲਟਰੀ ਪ੍ਰੋਟੋਕਾਲ ਦੇ ਉੱਤੇ ਦੁਨੀਆ ਦੇ ਵਿੱਚ ਅਥਾਰਟੀ ਨੇ, ਹੀ ਇਜ਼ ਅ ਮਿਲਟਰੀ ਹਿਸਟੋਰੀਅਨ, ਹੀ ਨੋਜ਼ ਹਾਊ ਦਾ ਜਨਰਲਸ ਆਰ ਟੂ ਬੀ ਟ੍ਰੀਟਡ, ਹੀ ਨੋਜ਼ ਹਾਊ ਦੀ ਆਰਮੀ ਇਜ਼ ਟੂ ਬੀ ਟ੍ਰੀਟਡ ਬਾਈ ਦੀ ਅਦਰ ਆਰਮੀ, ਨਾਟ ਬਾਈ ਹੱਗਿੰਗ ਔਰ ਸਮਥਿੰਗ। ਸੋ ਇਸ ਕਰਕੇ ਸਿੱਧੂ ਸਾਹਿਬ ਦੀ ਅਗਿਆਨਤਾ ਸੀ ਮਿਲਟਰੀ ਪ੍ਰੋਟੋਕਾਲ ਦੇ ਪ੍ਰਤੀ ਜਿਹੜੀ ਕੈਪਟਨ ਅਮਰਿੰਦਰ ਸਿੰਘ ਬਾਜਵਾ ਸਾਹਿਬ ਨੂੰ ਇਤਰਾਜ਼ ਕੀਤੀ ਹੈ, ਫਿਰ ਤਾਂ ਜਨਰਲ ਬਾਜਵਾ ਨੂੰ ਇਤਰਾਜ਼ ਹੋਣਾ ਚਾਹੀਦਾ ਹੈ ਨਾ, ਕੈਪਟਨ ਸਾਹਿਬ ਨੂੰ ਕਿਉਂ ਇਤਰਾਜ਼ ਹੋਇਆ? ਕਿਹਨੂੰ
ਜਨਰਲ ਬਾਜਵਾ ਨੂੰ ਇਤਰਾਜ਼ ਦੇਣਾ ਚਾਹੀਦਾ ਸੀ ਨਾ ਵੀ ਜੇ ਵਰਦੀ ਪਾਈ ਹੋਈ ਤਾਂ ਨਹੀਂ ਹੱਕ ਕਰਨਾ ਚਾਹੀਦਾ ਨਹੀਂ ਨਹੀਂ ਜਨਰਲ ਬਾਜਵਾ ਤੁਸੀਂ ਕਿਉਂ ਇਤਰਾਜ਼ ਜਤਾ ਰਹੇ ਹੋ ਨਹੀਂ ਅਸੀਂ ਨਹੀਂ ਇਤਰਾਜ਼ ਜਤਾਇਆ ਅਸੀਂ ਨਹੀਂ ਇਤਰਾਜ਼ ਜਤਾਇਆ ਲੇਕਿਨ ਉਹਨਾਂ ਨੇ ਇਹੀ ਇਤਰਾਜ਼ ਤੁਸੀਂ ਰਾਹੁਲ ਗਾਂਧੀ ਸਾਹਿਬ ਦੇ ਸਾਹਮਣੇ ਰੱਖੋਗੇ ਨਹੀਂ ਪ੍ਰੋਟੋਕਾਲ ਜਿਹੜਾ ਇਤਰਾਜ਼ ਇੱਥੇ ਜਤਾਇਆ ਮੈਂ ਤੁਹਾਨੂੰ ਫੇਰ ਕਹਿਣਾਗਾ ਕਿ ਕੈਪਟਨ ਅਮਰਿੰਦਰ ਸਿੰਘ ਦਾ ਮਿਲਟਰੀ ਪ੍ਰੋਟੋਕਾਲ ਦਾ ਗਿਆਨ ਜਿਹੜਾ ਦੁਨੀਆ ਮੰਨਦੀ ਹੈ ਫਿੰਗਰਾ ਸਾਹਿਬ ਜਿਹੜਾ ਇਤਰਾਜ਼ ਤੁਸੀਂ ਇੱਥੇ ਜਤਾਇਆ ਕੈਮਰੇ ਦੇ ਅੱਗੇ ਕਿ ਇਹੀ ਹਾਈ ਕਮਾਂਡ ਦੇ ਅੱਗੇ ਇਤਰਾਜ਼ ਜਤਾਇਆ ਜਾਊਗਾ ਮੈਂ ਫੇਰ ਕਹਿੰਦਾ ਮੈਂ ਇਤਰਾਜ਼ ਜਤਾਇਆ ਨਹੀਂ ਇਹ ਤਾਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਮਿਲਟਰੀ ਪ੍ਰੋਟੋਕਾਲ ਬਾਰੇ ਜ਼ਿਆਦਾ ਜਾਣਕਾਰੀ ਹੈ ਇਸ ਕਰਕੇ ਉਹਨਾਂ ਨੇ ਇਹਦੇ ਉੱਤੇ ਟਿੱਪਣੀ ਬਣਦੀ ਹੈ ਇਹ ਜਿਹੜਾ ਪ੍ਰੋਟੋਕਾਲ ਦਾ ਪੁਆਇੰਟ ਕਰ ਰਹੇ ਹਾਂ ਅਗਰ ਜਨਰਲ ਬਾਜਵਾ ਨੂੰ ਨਹੀਂ ਬਜੋ ਪ੍ਰੋਟੋਕਾਲ ਦੀ ਗੱਲ ਕਰ ਰਹੇ ਜਨਰਲ ਬਾਜਵਾ ਨੇ ਇਹਨਾਂ ਨੇ ਕੀਤਾ ਉਹਨਾਂ ਨੇ ਇੱਕ ਡਿਲੀਬਰੇਟਲੀ ਕੀਤਾ ਔਰ ਸਿੱਧੂ ਜੀ ਜਾ ਕੇ ਉਹਦੇ ਕੀ ਕਰ ਸਕਦੇ ਜੀ ਸਿੱਧੂ ਸਾਹਿਬ ਸਿੱਧੂ ਸੀ ਜੀ ਉੱਥੇ ਜਾ ਕੇ ਫਸ ਗਏ ਨੇ ਉਹਨਾਂ ਦੀ ਉਹਨਾਂ ਨੇ ਅੱਗੇ ਕਰਕੇ ਉਹਨਾਂ ਦੀ ਚੇਅਰ ਪੀਓਕੇ ਦੇ ਪ੍ਰੈਜ਼ੀਡੈਂਟ ਦੇ ਨਾਲ ਬਿਠਾਤਾ ਉਹਨਾਂ ਨੂੰ ਇਹ ਸਾਫ ਉਹਦੇ ਵਿੱਚ ਉਹਦੇ ਬਾਅਦ ਨਨਕਾਣਾ ਸਾਹਿਬ ਦਾ ਰੈਫਰੈਂਸ ਦੇਤੀ ਸਿੱਧੂ ਸਾਹਿਬ ਜਾਣਦੇ ਹੀ ਨਹੀਂ ਉਹਨਾਂ ਪੀਓਕੇ ਦੇ ਪ੍ਰਧਾਨ ਸਿੱਧੂ ਸਾਹਿਬ ਨੂੰ ਬੜੀ ਮਸੂਦ ਨੂੰ ਕਿੱਥੇ ਜਾਣਦੇ ਹੀ ਸਿੱਧੂ ਸਾਹਿਬ ਸਿੱਧੂ ਸਾਹਿਬ ਇੱਕ ਟ੍ਰੈਪ ਵਿੱਚ ਫਸ ਗਏ ਨੇ ਔਰ ਇਹਦੇ ਵਿੱਚ ਇਹਨਾਂ ਨੇ ਇੰਡੀਆ ਦੀ ਪੋਲਿਟਿਕਸ ਵਿੱਚ ਇਹਦਾ ਪ੍ਰਭਾਵ ਪਏਗਾ ਠੀਕ ਹੈ ਚੰਜੀ ਬਰਾੜ ਤੁਸੀਂ ਹਮੇਸ਼ਾ ਇਸ ਡਿਬੇਟ ਦੇ ਵਿੱਚ ਆ ਕੇ ਕਹਿੰਦੇ ਸੀਗੇ ਕਿ ਸਾਡੇ ਲਈ ਨੋਨ ਸੀਰੀਅਸ ਪਰਸਨ ਨਵਜੋਤ ਸਿੰਘ ਸਿੱਧੂ ਤੁਸੀਂ ਫਿਰ ਨਵਜੋਤ ਸਿੰਘ ਸਿੱਧੂ ਨੂੰ ਸੀਰੀਅਸ ਕੋ ਲੈ ਲਿਆ ਮੈਂ ਤਾਂ ਹੁਣ ਵੀ ਕਹਿਣਾ ਵੀ ਇਹ ਨੋਨ ਸੀਰੀਅਸ ਵਾਲੀ ਗੱਲ ਤੇ ਫਿਰ ਕਿਉਂ ਤੁਸੀਂ ਇਸ਼ੂ ਚੱਕਿਆ ਸਰ ਸੁਣੋ ਨਾ ਤੁਸੀਂ ਦੋ ਗੱਲਾਂ ਸੁਣੋ ਇੱਕ ਪਾਸੇ ਤਾਂ ਜਦੋਂ ਗੱਲ ਆ ਜਾਂਦੀ ਹੈ ਲੰਘੇ ਦੀ ਤਾਂ ਉਦੋਂ ਕਿੰਗਰਾ ਸਾਹਿਬ ਆਪਦੇ ਸਿਰਸੇਰਾ ਬੰਨਣ ਨੂੰ ਕਰਦੇ ਆ ਕਿਉਂਕਿ ਨਵਜੋਤ ਸਿੱਧੂ ਸਾਹਿਬ ਮੈਂ ਜਾਣਦਾ ਕਿ ਕਿੰਨਾ ਬੋਲਿਆ ਕਰੋ ਜੀ ਮੈਂ ਕਿਸੇ ਨੂੰ ਨਹੀਂ ਟੋਕਦਾ ਇਹ ਬੜੀ ਭੈੜੀ ਆਦਤ ਹੈ ਸਭ ਦੀ ਮੈਂ ਵਿੱਚੋਂ ਜੇ ਵੱਧ ਬੋਲੋ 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 ਤੁਸੀਂ ਆਪਣੀ ਗੱਲ ਪੂਰੀ ਕਰੋ ਗੱਲ ਪੂਰੀ ਗੱਲ ਜਿਹੜੀ ਕਰਨੀ ਹੁੰਦੀ ਉਹਦਾ ਮਤਲਬ ਹੀ ਕੋਈ ਨਹੀਂ ਰਹਿ ਜਾਂਦਾ ਬੋਲੋ ਫਟ ਬੋਲਦੇ ਮੇਰੀ ਬੇਨਤੀ ਇਹ ਹੈਗੀ ਵੀ ਜਦੋਂ ਗੱਲ ਰਸਤੇ ਦੀ ਚੱਲੀ ਤਾਂ ਉਦੋਂ ਕਿੰਗਰਾ ਸਾਹਿਬ ਨੇ ਆਪਦੇ ਸਿਰਸੇਰਾ ਬੰਨਣ ਦੀ ਕੋਸ਼ਿਸ਼ ਕੀਤੀ ਕਹਿੰਦੇ ਤੁਸੀਂ ਨਾ ਸਿਹਰਾ ਲੈ ਲਿਓ ਹਾਲਾਂਕਿ ਭਾਰਤ ਦੀ ਸਰਕਾਰ ਤੋਂ ਬਿਨਾਂ ਤੇ ਪਾਕਿਸਤਾਨ ਦੀ ਸਰਕਾਰ ਤੋਂ ਬਿਨਾਂ ਰਸਤਾ ਕੋਈ ਸਿੱਧੂ ਮੋਢਿਆਂ ਤੇ ਚੱਕ ਕੇ ਲਿਆਊਗਾ ਇਸ ਕਰਕੇ ਉਦੋਂ ਤਾਂ ਉਹ ਕਹਿੰਦੇ ਆ ਵੀ ਚੰਗੀ ਗੱਲ ਹੈ ਹੁਣ ਜੇ ਕੈਪਟਨ ਸਾਹਿਬ ਨੇ ਉਹਨਾਂ ਨੂੰ ਗੱਲ ਕੀਤੀ ਹੈ ਕਿ ਉਹਨਾਂ ਨੇ ਗਲਤ ਗੱਲ ਕੀਤੀ ਹੈ ਕਿਉਂਕਿ ਡੇਲੀ ਜਿਹੜੇ ਸਾਡੇ ਜਵਾਨ ਸ਼ਹੀਦ ਹੋ ਰਹੇ ਆ ਡੇਲੀ ਸਿਵਲੀਅਨ ਪਿਛਲੇ ਸਾਲ ਸਿਵਲੀਅਨ ਵੀ 57 ਮਰੇ ਆ ਇਸ ਕਰਕੇ 218 ਅੱਤਵਾਦੀ ਮਰੇ ਆ ਜਿਹੜੇ ਕਿ ਉੱਥੋਂ ਦੀ ਫੌਜ ਤੇ ISI ਟ੍ਰੇਨਡ ਕਰਕੇ ਸਾਡੇ ਕੋਲ ਭੇਜਦੇ ਆ ਹਾਲਾਤਾਂ ਦੇ ਮੁਤਾਬਕ ਗੱਲ ਕੀਤੀ ਜਾ ਰਹੀ ਹੈ ਇੱਕ ਗੱਲ ਦੂਜੀ ਤੁਸੀਂ ਇਹ ਜਿਹੜੀ ਗੱਲ ਵਾਰ ਵਾਰ ਸਿੱਧੂ ਸਾਹਿਬ ਦੇ ਪਿੱਠ ਥਾਪੜ ਨਾਲੇ ਆਪ ਵਾਲਿਆਂ ਨੇ ਵੀ ਕੀਤੀ ਹੈ ਔਰ ਇੱਥੇ ਗੱਲ ਵੀ ਚੱਲੀ ਹੈ ਮੈਂ ਇੱਕ ਬੇਨਤੀ ਕਰਦੇ ਹਾਂ ਸਰਕਾਰਾਂ ਆਪਣੀ ਪੱਧਰ ਤੇ ਕੋਸ਼ਿਸ਼ ਕਰਦੀਆਂ ਹੁੰਦੀਆਂ ਕਿ ਮੁਲਕਾਂ ਦੇ ਹਾਲਾਤ ਸੁਧਰਨ ਔਰ ਜੇ ਕਿਤੇ ਪਰਮਾਤਮਾ ਚਾਹੇ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਦੇ ਹਾਂ ਜੇ ਕਿਤੇ ਪਰਮਾਤਮਾ ਚਾਹੇ ਤੇ ਪਾਕਿਸਤਾਨ ਵਾਲਿਆਂ ਨੂੰ ਸਮੱਤ ਬਖਸ਼ੇ ਤੇ ਦੋਨੋਂ ਪੰਜਾਬਾਂ ਦਾ ਬਹੁਤ ਵੱਡਾ ਫਾਇਦਾ ਹੋ ਸਕਦਾ ਪਰ ਇਸ ਲੈਵਲ ਯਾਰ ਸਿੱਧੂ ਸਾਹਿਬ ਕਿਸ ਹੈਸੀਅਤ 'ਚ ਗਏ ਮਰੀ ਇਹ ਨਾ ਆਪਾਂ ਵੇਖੋ ਤੁਹਾਡੀ ਸਰਕਾਰ ਦੇ ਹੈਸੀਅਤ 'ਚ ਤਾਂ ਤੁਹਾਡੀ ਸਰਕਾਰ ਦੇ 'ਚ ਨਹੀਂ ਗਏ ਇਹ ਜਿਹੜੀ ਤੁਸੀਂ ਕਹਿੰਦੇ ਹੋ ਕਿ ਸਰਕਾਰ ਕਿਉਂ ਕੋਸ਼ਿਸ਼ ਕਰਦੀਆਂ ਸਰਕਾਰਾਂ ਤਾਂ ਕੋਸ਼ਿਸ਼ ਕਰਦੀਆਂ ਹੁੰਦੀਆਂ ਭਾਵੇਂ ਮਨਮੋਹਨ ਸਿੰਘ ਦੀ ਰਹੀ ਹੋਵੇ ਭਾਵੇਂ ਅੱਜ ਮੋਦੀ ਸਾਹਿਬ ਦੀ ਰਹੀ ਹੋਵੇ ਤੇ ਭਾਵੇਂ ਕੱਲ ਕਿਸੇ ਹੋਰ ਦੀ ਮਸਲਾ ਹੈ ਨਵਜੋਤ ਸਿੰਘ ਕਿਉਂ ਗੱਲ ਕਰਨ ਨਹੀਂ ਜਨਰਲ ਸਾਹਿਬ ਨੂੰ ਜੱਫੀ ਕੋਈ ਪਾਉਣ ਥੋੜੀ ਗਿਆ ਹੈਗਾ ਗੱਲ ਤਾਂ ਜਨਰਲ ਸਾਹਿਬ ਦੀ ਜੱਫੀ ਦੀ ਹੈਗੀ ਹੈ ਔਰ ਮੀਡੀਆ ਨੇ ਲੈਂਦੀ ਹੈ ਮੀਡੀਆ ਨੇ ਨਿੰਦਾ ਕੀਤੀ ਹੈ ਦੇਸ਼ ਨੇ ਨਿੰਦਾ ਕੀਤੀ ਹੈ ਤੇ ਅਸੀਂ ਵੀ ਉਸ ਚੀਜ਼ ਦੀ ਨਿੰਦਾ ਕਰਦੇ ਹਾਂ ਇਹਨਾਂ ਦੇ ਮੁੱਖ ਮੰਤਰੀ ਨੇ ਨਿੰਦਾ ਕੀਤੀ ਹੈ ਦੂਤੇ ਹੋਰ ਕੀ ਹੋ ਸਕਦਾ ਚਲੋ ਬਹੁਤ ਧੰਨਵਾਦ ਚੰਦੀ ਬਰਾੜ ਤੁਹਾਡਾ ਨੀਲ ਗਰਗ ਤੁਹਾਡਾ ਕਿੰਗਰਾ ਸਾਹਿਬ ਤੁਹਾਡਾ ਹਰਜੀਤ ਗਰੇਵਾਲ ਤੁਹਾਡਾ ਵਿਕਰਮਜੀਤ ਸਿੰਘ ਤੁਹਾਡਾ ਬਹੁਤ ਧੰਨਵਾਦ ਕੈਪਟਨ ਹੁਣ ਸਿੱਧੂ ਨੂੰ ਕਿੰਨਾ ਗੱਲ ਲਾਉਣਗੇ ਪਹਿਲਾਂ ਕਿੰਨਾ ਲਾਉਂਦੇ ਸੀ ਸਵਾਲ ਇਹ ਵੀ ਹੈਗਾ ਕਿ ਹਾਈ ਕਮਾਂਡ ਦੇ ਕੋਲ ਇਹ ਮੁੱਦਾ ਜਾਵੇਗਾ ਸਵਾਲ ਇਹ ਵੀ ਹੈਗਾ ਨਵਜੋਤ ਸਿੰਘ ਸਿੱਧੂ ਬਤੌਰ ਸਿਆਸਤਦਾਨ ਉੱਥੇ ਗਏ ਸੀਗੇ ਇਹ ਸਵਾਲ ਨਹੀਂ ਹੈਗਾ ਕਿਉਂਕਿ ਨਵਜੋਤ ਸਿੰਘ ਸਿੱਧੂ ਬਤੌਰ ਖਿਡਾਰੀ ਉੱਥੇ ਗਏ ਸੀਗੇ ਬਤੌਰ ਕ੍ਰਿਕਟਰ ਉੱਥੇ ਗਏ ਸੀਗੇ ਸਾਬਕਾ ਕ੍ਰਿਕਟਰ ਉੱਥੇ ਗਏ ਸੀਗੇ ਪਰ ਸਵਾਲ ਇਸ ਜੱਫੀ ਦੇ ਵਿਚਾਲੇ ਬਹੁਤ ਸਾਰੇ ਹੈਗੇ ਆ ਉਹਨਾਂ ਸਵਾਲਾਂ ਦਾ ਜਵਾਬ ਇਸ ਮੰਚ ਤੇ ਤਕਰੀਬਨ ਸਾਡੇ ਸਾਹਮਣੇ ਆ ਗਿਆ ਪਰ ਇਹਨਾਂ ਸਵਾਲਾਂ ਦੇ ਅਸਰ ਆ ਜਿਹੜੇ ਉਹ ਭਾਰਤ ਦੀ ਸਿਆਸਤ ਤੇ ਆਉਣ ਵਾਲੇ ਸਮੇਂ ਵਿੱਚ ਵੀ ਪੈਣਗੇ ਬਹੁਤ ਧੰਨਵਾਦ